ਸਾਰਿਆਂ ਨੂੰ ਕਾਲ ਜੀ ਆਇਆਂ ਨੂੰ ਵੈਲਕਮ ਟੂ ਦ ਸ਼ੋ। ਜਿਸ ਤਰ੍ਹਾਂ ਤੁਹਾਨੂੰ ਪਤਾ ਕਿ ਅੱਜ ਅਸੀਂ ਇਮੀਗ੍ਰੇਸ਼ਨ ਦੇ ਸਵਾਲ ਜਵਾਬ ਨਹੀਂ ਕਰੀਦੇ। ਅੱਜ ਅਸੀਂ ਤੁਹਾਨੂੰ ਕੋਈ ਨਾ ਕੋਈ ਕਮਿਊਨਿਟੀ ਦੀ ਗੱਲ ਕਰੀਦੀ ਹੈ, ਤੁਹਾਡੀ ਮੁਲਾਕਾਤ ਕਿਸ ਨਾਲ ਕਰਾਈਦੀ ਹੈ, ਕੋਈ ਇੱਦਾਂ ਦੇ ਇਸ਼ੂਆਂ ਨਾਲ ਗੱਲ ਕਰੀਦੀ ਹੈ ਜਿਹਦੇ ਵਿੱਚ ਤੁਹਾਨੂੰ ਨੌਲੇਜ ਮਿਲੇ, ਸਾਨੂੰ ਵੀ ਨੌਲੇਜ ਮਿਲੇ ਨਾਲ ਦੀ ਨਾਲ, ਅਤੇ ਤੁਹਾਡਾ ਫਾਇਦਾ ਹੋਵੇ ਅਤੇ ਨਾਲ ਦੀ ਨਾਲ ਤੁਹਾਨੂੰ ਗੱਲਾਂ ਸਮਝਾਈਏ ਅਤੇ ਕਮਿਊਨਿਟੀ ਦਾ ਜਿਹਦੇ ਵਿੱਚ ਸਾਨੂੰ ਬਿਹਤਰ ਹੋਵੇ, ਸਾਡੀ ਕਮਿਊਨਿਟੀ ਸਾਡੀ ਅੱਛੀ ਜਗ੍ਹਾ ਬਣੇ ਰਹਿਣ ਲਈ। ਅੱਜ ਤੁਹਾਨੂੰ ਪਤਾ ਹੋਣਾ ਕਿ ਵਿਸਾਖੀ ਦਾ ਤਿਉਹਾਰ ਆ। ਕਈ ਲੋਕ ਕੱਲ੍ਹ ਵੀ ਮਨਾਇਆ ਲੋਕਾਂ ਨੇ, ਤਾਂ ਅੱਜ ਵੀ ਲੋਕ ਮਨਾ ਰਹੇ ਆ। ਸੋ ਪਹਿਲਾਂ ਤਾਂ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ ਇਨ ਐਡਵਾਂਸਡ ਫੋਰ ਵਿਸਾਖੀ ਦੀਆਂ, ਰਿਗਾਰਡਲੈਸ ਆਫ ਮੇਬੀ ਬਿਲੇਟਡ ਜਦੋਂ ਵੀ ਤੁਸੀਂ ਮਨਾਇਆ ਹੋਊਗਾ। ਅੱਜ ਵੀ ਸਾਡਾ ਜੋ ਪ੍ਰੋਗਰਾਮ ਹੈ ਖਾਸ ਤੌਰ 'ਤੇ ਵਿਸਾਖੀ 'ਤੇ ਰਿਲੇਟਡ ਆ। ਤੁਹਾਨੂੰ ਇੱਕ ਔਰਗਨਾਈਜੇਸ਼ਨ ਨਾਲ ਮਿਲਾਉਣ ਜਾ ਰਹੇ ਹਾਂ ਜਿਨ੍ਹਾਂ ਦਾ ਨਾਂ ਹੈਗਾ ਆਪਣਾ ਵਿਰਸਾ, ਜਿਨ੍ਹਾਂ ਨੇ ਸ਼ੁਰੂ ਕੀਤੇ ਆ ਕਾਫੀ ਕੁਛ। ਵਿਲ ਫਾਈਂਡ ਆਊਟ ਫਰਮ ਦੈਮਸੈਲਵਸ ਕਿ ਇਹਨਾਂ ਨੇ ਕੀ ਸ਼ੁਰੂ ਕੀਤਾ। ਸਲਾਓ ਵਿੱਚ ਬੇਸਡ ਆ। ਸੋ ਆਈਡ ਲਾਈਕ ਟੂ ਵੈਲਕਮ ਔਨ ਟੂ ਦ ਸ਼ੋ Bobby and Veena. So ਦੋਨਾਂ ਨੂੰ ਤੁਸੀਂ ਪਹਿਲਾਂ ਤਾਂ ਜੀ ਆਇਆਂ ਨੂੰ ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ। ਪਹਿਲਾਂ ਤੁਸੀਂ ਆ ਦੱਸੋ ਕਿ ਤੁਸੀਂ ਆ ਰੰਗ ਬਰੰਗੀਆਂ ਟੀ-ਸ਼ਰਟਾਂ ਬਹੁਤ ਪਾਈਆਂ ਵਿਦ ਆਪਣਾ ਵਿਰਸਾ ਐਨੋਨਮ। ਆਪਣਾ ਵਿਰਸਾ ਕੀ ਆਰਗੇਨਾਈਜੇਸ਼ਨ ਹੈ? Tell us what it is. Apna Virsa is all about our culture. Okay. Yeah. And ਅਸੀਂ ਸ਼ੁਰੂ ਤਾਂ ਕੀਤੀ ਸੀ ਕਿਉਂ ਸਾਨੂੰ ਲੱਗਦਾ ਸੀਗਾ ਕਿ ਜਿਹੜੇ ਆਪਣੇ ਬੱਚੇ ਜਦ ਅੱਜ ਕੱਲ੍ਹ ਸੋਚ ਰਹੇ ਆ, ਉਹਨਾਂ ਨੂੰ ਪਤਾ ਨਹੀਂ ਹੈਗਾ ਕਲਚਰ ਕਿਹੜੀ ਕਿਹੜੀ ਚੀਜ਼ ਹੈਗੀ, ਕਿਹੜੇ ਰਸਮ ਹੈਗੇ, ਰਿਵਾਜ਼ ਕਿਸ ਤਰ੍ਹਾਂ ਹੈਗੇ ਆ। ਤਾਂ ਸਾਨੂੰ ਕਾਫੀ ਦੇਰ ਹੋ ਗਈ ਹੁਣ, ਆਈ ਥਿੰਕ back in 2007 ਅਸੀਂ ਪਹਿਲਾਂ ਸ਼ੁਰੂ ਕੀਤਾ ਸੀਗਾ। ਤਾਂ ਉਦੋਂ ਸਾਡੇ ਖਿਆਲ ਸੀਗੇ, ਅਸੀਂ 2-3 ਜਣੀਆਂ ਸੀਗੀਆਂ। ਅਸੀਂ ਸੋਚਿਆ ਵਿਆਹ ਸ਼ਾਦੀ ਨੂੰ ਜਾਈਦਾ ਆ ਤਾਂ ਲੇਡੀ ਸੰਗੀਤ ਜਿੱਦਾਂ ਹੁੰਦਾ ਆ, ਬੋਲੀਆਂ ਪਾ ਲੈਂਦੀਆਂ ਆ, ਗਿੱਧਾ ਗੁੱਧਾ ਹੋ ਜਾਂਦਾ ਆ। ਪੂਰੀ ਸਮਝ ਨਹੀਂ ਆਉਂਦੀ ਸੀਗੀ ਨਾਲ, ਹੈ ਨਾ। ਤਾਂ ਫਿਰ ਮੈਂ ਉੱਦਾਂ ਮੇਰਾ ਜਨਮ ਇੰਡੀਆ ਦਾ, ਪਰ ਮੈਂ ਇੱਥੇ ਦੀ ਹੈ ਨਾ ਜ਼ਿਆਦਾ ਹੈਗੀ ਹਾਂ। ਤਾਂ ਪੱਕਾ ਨਹੀਂ ਸੀ ਪਤਾ ਵੀ ਕਿੱਦਾਂ ਬੋਲੀਆਂ ਸੀਗੀਆਂ। ਤਾਂ ਅਸੀਂ ਸੋਚਿਆ ਵੀ ਸਾਨੂੰ ਕੁਛ ਕਰਨਾ ਚਾਹੀਦਾ, ਵੀ ਜੇ ਅਸੀਂ ਨਾ ਕਰੀਏ ਹੋਰ ਕਿਹਨੇ ਕਰਨਾ ਆ। ਤਾਂ ਫਿਰ ਅਸੀਂ ਮਾੜਾ ਜਿਹਾ ਗਰੁੱਪ ਸ਼ੁਰੂ ਕੀਤਾ, ਉਹਦਾ ਵਿੱਚੋਂ ਅਸੀਂ ਆਪਣਾ ਵਿਰਸਾ ਨਾਲ ਰੱਖ ਲਿਆ। ਤਾਂ ਸਾਡਾ ਪਹਿਲਾ ਪ੍ਰੋਜੈਕਟ ਅਸੀਂ ਕੀਤਾ ਸੀਗਾ ਵਿਵਾਹ। ਤਾਂ ਈਅਰ ਦਾ ਪ੍ਰੋਜੈਕਟ ਸੀਗਾ। ਤਾਂ ਉਹਦੇ ਵਿੱਚ ਅਸੀਂ ਸਾਰਾ ਕੁਛ ਵਿਆਹ ਸ਼ਾਦੀ ਦੇ ਬਾਰੇ ਕੀਤਾ ਸੀਗਾ, ਜਿੱਦਾਂ ਸਿੱਠਣੀਆਂ ਕਿਸ ਤਰ੍ਹਾਂ ਹੁੰਦੀਆਂ ਆ, ਤਾਂ ਢੋਲਕੀ ਦੇ ਨਾਲ ਗਾਣੇ ਕਿਸ ਤਰ੍ਹਾਂ ਗਾਈਦੇ, ਸੁਹਾਗ, ਤਾਂ ਘੋੜੀਆਂ ਕਿਸ ਤਰ੍ਹਾਂ ਹੁੰਦੀਆਂ ਆ। ਤਾਂ ਵਿੱਚੇ ਅਸੀਂ ਭੰਗੜੇ ਦੀ ਆਈਟਮ ਪਾਈ ਸੀਗੀ, ਪਈ ਕਿੱਦਾਂ ਤੁਸੀਂ ਡਾਂਸ ਕਰ ਸਕਦੇ ਆ। ਗਿੱਧੇ ਦੀ ਆਈਟਮ ਸੀਗੀ, ਸਪੈਸ਼ਲੀ ਕਿਹੜੀਆਂ ਬੋਲੀਆਂ ਕਿੱਦਾਂ ਗਿੱਧੇ ਦੇ ਨਾਲ ਹੁੰਦੀਆਂ ਹੈਗੀਆਂ। ਯੈਸ, ਕਿੱਦਾਂ ਹੈ ਨਾ। ਨਾਲੇ ਸਾਨੂੰ ਬਹੁਤ ਖੁਸ਼ੀ ਚੜ੍ਹੀ ਕਿਉਂਕਿ ਸਾਡੇ ਨਾਲੇ ਯੰਗ ਕੁੜੀਆਂ ਵੀ ਸੀਗੀਆਂ, ਤਾਂ ਓਲਡਰ ਲੇਡੀਜ਼ ਵੀ, ਕਿ ਸਾਰੇ ਸੋਚਦੇ ਪਏ ਅਸੀਂ ਕੁਛ ਕਰੀਏ ਨਾਲ ਨਾ। ਵੀ ਕਾਫੀ ਮੇਰੇ ਖਿਆਲ ਪਾਸ 16 ਜਣੀਆਂ ਸੀਗੀਆਂ ਜਿਹਨੇ ਵੀ ਪ੍ਰੋਗਰਾਮ ਸਾਡੇ ਨਾਲ ਕੀਤਾ। ਵਿੱਚੇ ਭੰਗੜਾ ਦੀ ਆਈਟਮ, ਤਾਂ ਸਾਡੇ ਜਿਹੜੇ ਵਸਤਾ ਪੰਜਾਬ ਵਾਲੇ ਟਿਊਟਰਸ ਆ, ਤਾਂ ਉਹਨਾਂ ਦੇ ਨਾਲ ਵੀ ਅਸੀਂ ਆਈਟਮ ਕੀਤੀ ਸੀਗੀ। because it's a bit of a collaboration as well, ਹੈ ਨਾ। ਤਾਂ ਹੌਲੀ ਹੌਲੀ ਜਿੱਦਾਂ ਤਰੱਕੀ ਕਰਕੇ ਉਹ ਪਹਿਲੇ ਸਾਲ ਵਿੱਚ ਅਸੀਂ ਉਹ ਪ੍ਰੋਜੈਕਟ ਕੀਤਾ ਸੀਗਾ। ਤਾਂ ਉਸ ਤੋਂ ਬਾਅਦ ਅਸੀਂ ਤੀਆਂ ਦਾ ਵੀ ਮਨਾਇਆ ਸੀਗਾ ਫੈਸਟੀਵਲ। ਤਾਂ 2-3 ਅਸੀਂ ਛੋਟੇ ਕਰ ਲਏ। ਉਸ ਤੋਂ ਬਾਅਦ ਸਾਨੂੰ ਫੰਡਿੰਗ ਮਿਲੀ ਸੀਗੀ, ਤਾਂ ਅਸੀਂ ਕਾਫੀ ਲੰਬਾ ਪ੍ਰੋਜੈਕਟ ਕੀਤਾ ਸੀਗਾ ਸਿਰਫ ਤੀਜ ਤਿਉਹਾਰ। ਤਾਂ ਅਸੀਂ 3 ਫੈਸਟੀਵਲਸ ਜ਼ਰੂਰ ਮਨਾਏ ਸੀਗੇ, ਲੋਹੜੀ ਤੋਂ ਸ਼ੁਰੂ ਲੱਗ ਕੇ ਫਿਰ ਅਸੀਂ ਵਿਸਾਖੀ ਕੀਤੀ, ਤਾਂ ਅਸੀਂ ਦੀਵਾਲੀ ਦਾ ਪ੍ਰੋਗਰਾਮ ਕੀਤਾ ਸੀਗਾ। ਤੁਸੀਂ ਬੇਸਡ ਕਿੱਥੇ ਆ? ਸਾਡਾ ਬੇਸ ਸਲਾਓ ਵਿੱਚ ਆ। ਤਾਂ ਸਾਡੇ ਲਾਗੇ ਤਾਂ ਅੱਗੇ ਕਾਫੀ ਲੋਕ ਹੁਣ ਆ ਰਹੇ ਆ, ਈਵਨ ਫਰੋਮ as far afield as Kingston. I think we got a couple of learners. And ਇੱਕ ਮੈਂ ਆਪਣੀ ਖਾਸ ਟਿਊਟਰ ਨਾਲ ਲੈ ਕੇ ਆਈ ਹਾਂ, Veena. She's teaching our children's classes now. But also Veena is member of the advanced Bhangra class. Veena ਜੀ, ਜਿਹੜੇ ਤੁਸੀਂ ਸਿਖਾ ਰਹੇ ਆ ਡਾਂਸ ਬੱਚਿਆਂ ਨੂੰ ਜਾਂ ਭੰਗੜਾ ਤੁਸੀਂ ਸਿਖਾ ਰਹੇ ਆ ਬੱਚਿਆਂ ਨੂੰ, ਇਹ ਕਿਹੜੀ ਉਮਰ ਤੋਂ ਸ਼ੁਰੂ ਹੁੰਦੇ ਆ ਤੇ ਕਿਹੜੀ ਉਮਰ ਤੱਕ ਜਾ ਕੇ ਖਤਮ ਹੁੰਦੇ ਆ? 6 ਸਾਲ ਤੋਂ ਲੱਗ ਕੇ 15 ਸਾਲ ਦੇ ਬੱਚੇ ਇਨਵੋਲਵਡ ਹੁੰਦੇ ਆ। ਤਾਂ ਅਸੀਂ ਸਾਡੀ ਟਰਾਈ ਸੀ ਕਿ ਅਸੀਂ 6 ਸਾਲ ਤੋਂ ਰੱਖਿਆ, ਪਰ ਉਹ ਤੋਂ ਯੰਗਸਟਰਸ ਵੀ ਆਉਣਾ ਚਾਹੁੰਦੇ ਸੀਗੇ। ਸੋ ਜਿੱਦਾਂ 4.5 ਹੈ ਨਾ, 5 ਸਾਲਾਂ ਦੇ ਵੀ। ਸੋ ਅਸੀਂ ਉਹਨਾਂ ਨੂੰ ਵੀ ਚਾਂਸ ਦਿੱਤਾ। ਪਹਿਲੀ ਟਰਮ ਜਿਹੜੀ ਅਸੀਂ ਸ਼ੁਰੂ ਕੀਤੀ ਸੀਗੀ ਪਿੱਛੇ ਜੁਲਾਈ ਦੇ ਵਿੱਚ ਕੀਤੀ ਸੀਗੀ, ਬਹੁਤ ਸਕਸੈਸਫੁਲ ਹੋਈ ਸੀਗੀ ਬੱਚਿਆਂ ਦੇ ਨਾਲ। ਤਾਂ ਪਰ ਅਸੀਂ ਉੱਤੋਂ ਡਿਸਾਈਡ ਕੀਤਾ ਕਿ ਨਹੀਂ, 4.5 ਨੂੰ ਨਹੀਂ ਲੈ ਸਕਦੇ ਕਿਉਂਕਿ ਉਹਨਾਂ ਦੀ ਕਨਸੈਂਟਰੇਸ਼ਨ ਇੰਨੀ ਨਹੀਂ ਹੁੰਦੀ। ਉਹ ਵਿਚਾਰੇ ਨੇ ABC ਭੁੱਲ ਜਾਣੀ ਆ। You'll be surprised ਉਹ ਕਿੰਨਾ, ਹੈ ਨਾ, because they enjoy it, that how much they concentrate in the class. But ਥੋੜੇ distract ਹੋ ਜਾਂਦੇ, ਫਿਰ ਦੂਸਰੀ ਕਲਾਸ ਨੂੰ distract ਕਰਦੇ। But ਅਸੀਂ ਫਿਰ ਅਸੀਂ decide ਕੀਤਾ 6 upwards to 16. Very popular class. How many students you have in it? Up to about, I think went up to 30 at one point. Which was getting huge. So ਅਸੀਂ ਹੌਲੀ reduce ਕੀਤਾ, as you said, took the
under 6 is out. Very popular ਜਿੱਦਾਂ ਉਹਦੇ ਨਾਲ ਬੱਚਿਆਂ ਨੂੰ ਆਪਣੀ ਲੈਂਗੁਏਜ ਦਾ ਵੀ ਪਤਾ ਲੱਗਦਾ ਹੈ ਨਾ ਪੰਜਾਬੀ ਗਾਣਿਆਂ ਦੇ ਨਾਲ ਕੁਐਸਚਨ ਕਰਦੇ ਕਿ ਆਹ ਕੀ ਵਰਡ ਆ ਲਫ਼ਜ਼ ਕੀ ਹੈ ਹਾਂ ਲਫ਼ਜ਼ ਕੀ ਹੈ ਚਰਖਾ ਕੀ ਹੁੰਦਾ ਹੈ ਐਗਜ਼ੈਕਟਲੀ ਹੈ ਨਾ ਸੋ ਇਟਸ ਨਾਟ ਜਸਟ ਅਬਾਊਟ ਡਾਂਸ ਕਿ ਆ ਸਟੈਪ ਕਰਨੇ ਉਹ ਸਟੈਪ ਕਰਨੇ ਨਾਲ ਨਾਲ ਬੋਲੀ ਵੀ ਸਮਝ ਪੈਂਦੀ ਉਹਨਾਂ ਨੂੰ ਤੁਹਾਡੀ ਜੋ ਫੰਡਾਮੈਂਟਲਸ ਹੈ ਇਟ ਜਸਟ ਅਬਾਊਟ ਟੀਚਿੰਗ ਭੰਗੜਾ ਐਂਡ ਡਾਂਸ ਸੋ what ਤੁਹਾਡਾ ਏਮ ਮੇਨ ਕੀ ਹੈ It's about culture and promoting our arts. ਹਾਂਜੀ So anything that's related to culture, we try and do something with it. So even like recently, we're doing a program with our 50 pluses. Okay. And we've just done some art and craft with them as well, just to make Vasaki cards, because these days people are giving cards for Vasaki as well. And we're teaching them the meaning of some of the songs that they're singing as well. So that was, as I was saying to you before, one of the projects that we've done, and a few of them in our Gidda class, for example, much as it's related to dance, because it's a way people can get engaged, then we're explaining to them what the Bolia means, what the language actually is, and then they're starting to use it a bit more as well. It then helps, I think, to progress them into learning more about why we do some of the things that we do. And particularly the project on festivals was really impressive. I still remember the story about Dullabati, which, you know, I didn't know myself, to be honest. And it was such a mixed crowd. Some of the young kids in the audience found it hilarious, and they just really related to the story and felt that they wanted to know more about it because they hadn't heard about it before. So ਜਿਹੜਾ ਡਾਂਸ ਆ ਇੱਕ ਜ਼ਰੀਆ ਹੈ ਕਿ ਬੱਚਿਆਂ ਨੂੰ ਕਿਉਂਕਿ ਇਸ ਵੇਲੇ ਮਿਊਜ਼ਿਕ ਪਪੂਲਰ ਹੈ and it's everywhere ਭੰਗੜਾ music it's a way to bring them in and then you spread your ideas and ideologies through that ਉਹਨਾਂ ਨੂੰ language ਵੀ ਸਿਖਾਈ ਜਾਵੇ to an extent and ਰਸਮ ਰਿਵਾਜ ਤੁਸੀਂ ਸਿਖਾਉਂਦੇ ਹੋ ਸਾਡਾ ਜਿਹੜਾ ਡਾਂਸ ਇਟਸ ਵੈਰੀ ਟ੍ਰੈਡੀਸ਼ਨਲ Okay. And ਅੱਜ-ਕੱਲ ਕਿੰਨੇ ਤਰ੍ਹਾਂ ਦੇ ਡਾਂਸ ਚੱਲੇ ਹੋਏ ਆ ਮਤਲਬ ਉਹਦਾ ਤੁਹਾਡਾ ਮਤਲਬ ਕਿ very traditional ਦਾ ਮਤਲਬ cultural dancing ਹੈ ਨਾ folk proper ਦੇਸੀ ਆ ਤੁਹਾਡੇ ਦਾ proper ਦੇਸੀ okay ਹਾਂਜੀ ਸਾਡੇ ਜਿਹੜੇ ਟਿਊਟਰ ਆ ਉਹਨਾਂ ਨੂੰ ਅਸੀਂ really thanks to them ਕਿ ਉਹ ਬੜੇ ਟ੍ਰੈਡੀਸ਼ਨਲ ਆ ਉਹਨਾਂ ਤੋਂ ਅੱਗੇ ਜਿਹੜਾ ਅਸੀਂ ਸਿੱਖਿਆ ਆ you know ਅਸੀਂ ਚੇਂਜ ਨਹੀਂ ਕਰ ਰਹੇ ਉਹ ਵੀ ਟ੍ਰੈਡੀਸ਼ਨਲੀ ਰੱਖ ਰਹੇ ਆ Do you think there's a problem ਤੁਹਾਡੇ ਖਿਆਲ 'ਚ ਕਿ ਪ੍ਰੋਬਲਮ ਹੈ ਕਿ ਅੱਜ-ਕੱਲ ਜਿਹੜੀ ਸਾਡੀ ਯੰਗਰ ਜਨਰੇਸ਼ਨ ਆ ਉਹਨਾਂ ਨੂੰ ਆਪਣੇ ਕਲਚਰ ਬਾਰੇ ਕੁਝ ਜ਼ਿਆਦਾ ਪਤਾ ਨਹੀਂ ਜਾਂ ਉਹ ਭੁੱਲੀ ਜਾ ਰਹੇ ਆ ਈਵਨ ਕਿਉਂਕਿ you'd think ਕਿ ਇੰਡੀਆ ਤੋਂ ਜਿੰਨੇ ਆਏ ਹੋ ਆ they perhaps would be with their culture but ਜਦੋਂ ਮੈਂ ਵੀ ਦੇਖਦਾ ਹਾਂ ਕੁਝ ਇੰਡੀਆ ਤੋਂ ਆਏ ਤਾਂ ਮੇਰੇ ਖਿਆਲ ਕੁਝ ਜ਼ਿਆਦਾ ਹੀ ਮਾਡਰਨ ਆ ਉਹ ਤਾਂ ਸਾਨੂੰ ਦੇਸੀ ਸਾਦੇ ਕਿ ਭਾਈ ਲੈ ਤੂੰ ਤਾਂ ਦੇਸੀ ਅੰਗਰ ਗੱਲਾਂ ਕਰਦਾ ਇੰਡੀਆ ਵਾਲੇ ਜ਼ਿਆਦਾ ਪ੍ਰੋਗਰੈਸ ਹੋ ਗਏ ਜ਼ਿਆਦਾ ਵੈਸਟਰਨਾਈਜ਼ ਹੋ ਗਏ ਅਸੀਂ ਜਦੋਂ ਇੱਥੇ ਆਂਦੇ ਹੋ ਸਾਨੂੰ ਬੈਕਵਰਡ ਸਮਝਦੇ ਆ ਮੈਂ ਤੁਹਾਨੂੰ ਦੱਸਦਾ I had a friend ਮੇਰੇ ਕੋਲ ਫਰੈਂਡ ਸੀ ਯੂਨੀਵਰਸਿਟੀ ਦੇ ਵਿੱਚ and you know because my Punjabi is going quite desi and ਉਹਦੇ ਵਿੱਚ ਮਲਕੀਤ ਸਿੰਘ ਦਾ ਗਾਣਾ ਆਇਆ ਸੀ ਨੱਚਦੀ ਪੱਬਾਂ ਦੇ ਭਾਰ ਹੈ ਨਾ ਐਂਡ ਉਹ ਕਹਿੰਦਾ ਸੀ ਦੇਖ ਕਿੰਨਾ ਵਧੀਆ ਗਾਣਾ ਮੈਂ ਕਿਹਾ ਕੀ ਕਹਿੰਦਾ ਦੇਖ ਉਹ ਇਹ ਮੇਰਾ ਮਤਲਬ ਪਤਾ ਕੀ ਹੈ ਮੈਨੂੰ ਸਮਝਾਉਂਦਾ ਮੈਂ ਕਿਹਾ ਕੀ ਹੈ ਕਹਿੰਦਾ ਮੁੰਡੇ ਪੱਬ 'ਚ ਭੰਗੜਾ ਪਾਉਂਦੇ ਆ ਗੱਟੀ ਬਾਹਰ ਬੈਠੀ ਹੈ ਲਈ ਤਾਂ ਕਹਿੰਦੀ ਕੋਈ ਗੱਲ ਨਹੀਂ ਤੁਸੀਂ ਭੰਗੜਾ ਪਾ ਲਓ ਫਿਰ ਮੈਂ ਤੁਹਾਨੂੰ ਲਿਫਟ ਹੋਮ ਦੇ ਦੂੰਗੀ ਮੈਂ ਕਿਹਾ yeah that's what it means like ਤੇਰਾ ਵਿਆਹ ਵੀ ਔਖਾ ਹੀ ਹੋਣਾ ਹਾਂ ਇਹ ਨਾ ਕਿਤੇ ਜਾ ਕੇ ਕਹਿ ਦੇਂਗੇ ਕੋਈ ਕਿ ਤੂੰ ਪੱਬਾ ਬਾਹਰ ਬੈਠੀ ਮਤਲਬ people didn't really have a clue so that was people in my generation so I can only imagine now ਕਿ ਹੁਣ ਜਾ ਕੇ ਕਿ ਹੁਣ ਤੇ much more difficult now ਕਿ ਇਹਦੇ 'ਚ ਕਿ try and ਸਮਝਾ it's ਹਲੇ it should be more because music on popular ਹੋਣ ਡਿਆ so kids should question it more but it seems like there's a generation here that's getting out of touch ਮੈਂ ਕਹਿੰਦੀ ਕਿ ਸਾਡੇ ਬੱਚੇ ਬਹੁਤ ਲੱਕੀ ਆ ਕਿ ਜਿੱਦਾਂ ਹੈਗੇ MATV ਹੈਗੇ ਆ ਅੱਜਕੱਲ TV ਆ ਗਏ ਉਹਦੇ ਥਰੂ ਕਲਚਰ ਦਾ ਪਤਾ ਲੱਗਦਾ ਜਦੋਂ ਅਸੀਂ when we first came to the country there was nothing we didn't know anything ਮਤਲਬ ਦਾ ਇੱਕ ਪ੍ਰੋਗਰਾਮ ਆਂਦਾ ਹੁੰਦਾ ਸੀ ਸੰਡੇ ਤੇ that's right yeah or BBC ਤੇ ਇੱਕ ਆਉਂਦਾ ਸੀ network east or something used to come on so that they're very lucky in that sense but it's up to us to encourage them yeah ਇਹਦੇ ਵਿੱਚ also ਇੱਕ ਹੋਰ ਚੀਜ਼ ਆ ਜਾਂਦੀ ਕਿ ਜਿਹੜੇ ਸਾਡੇ ਕਈ ਔਰਤਾਂ ਆ ਘਰ ਬੈਠੀਆਂ ਹੁੰਦੀਆਂ and they think that ਬੱਚੇ ਪਾਲਣੇ ਆ and when the kids go to school then they find a lot of time on their hands Is this something for them to do and get involved in as well? Oh, yeah, we try and do our classes at different times of day. We have tried it on a few occasions. So sometimes you find it in a morning or an afternoon. They still find time to then say, I've got to do the shopping, or it's difficult to maintain something in the middle of the day. Apart from the 50 plus class, that's going really well. Right. And that's so you're finding a lot of Bazorga coming? Huh? A lot of Bazorga coming? Oh, yes, I'm sure Sid will tell you all about the generation he's teaching at the moment. So that also
in a way, it's helping the Buzurg keep active as well. Definitely. Oh, yes. But let me go back to the women, because what's happened is with the children's class, the parents are sitting watching, mostly the mums. Yeah. And lucky for us, our tutors Okay, like mummy, daddy, naal to aande hunde, include the mums as well. So good. we recently finished our end of term, and so Veena and Kusham, our other kids tutor, they got some of the mums up to say, come on, you've been watching for 10 weeks. Let's see what you mums can you've do. learned. So clearly they watch and they try and learn. And it's an activity the kids and the parents can do together. Yeah, so we might trial that next time. We have had mums asking. ਇਹਨਾਂ ਨੂੰ ਸਿਖਾ ਲਈ ਜਾਂਦੇ ਆ ਕਿ ਹਾਂ ਕਿ ਸਾਡੇ ਵਾਸਤੇ ਵੀ ਕੁਝ ਕਰੋ. Yeah, so definitely. Also, do you find this a way to keep fit? Because I went to this Body Power Expo in Mumbai about a couple of weeks ago, and you'd be surprised, the top 5 selling DVD workout in the US is one called Masala Bhangra, and it's a Bhangra-based DVD workout, and it's in the top 5 selling workouts in the USA. So I was thinking, wow, this is a way like people get fit. And this woman was telling me, she goes, it's so good because we teach the Gore Bhangra and the Gore love it. And when they go to an Indian wedding, they bust out all these Bhangra moves. And all Indians are sitting there going, what the hell are they doing this moves? And this is healthy. Isn't it? We love it. Even when we have an end of term, because it's usually 10 to 12 weeks, then if we're out of action for 2 or 3 weeks, we're all feeling a little bit lethargic and need to do something. And even now, our adult beginners, they're all the same. After a few weeks, it's like, Bobby, when's the next class? When's the next class? And people are WhatsApping at the moment, when's it starting? And then we've only just finished, so it's back. So you're getting a good people response. Love it. How are you funded? ਤੁਹਾਨੂੰ ਪੈਸੇ ਕੌਣ ਦਿੰਦਾ to do all this? To be honest, when we first started out, we had some funding through from Heritage Lottery. That was the weddings project that I mentioned to you. And from time to time, we've had funding from different sources. And the most enjoyable one recently was Slough Festival. So on the High Street, we managed to get some funding from Arts Council England. So hopefully we'll be able to go back to them to do something bigger. But all of these Bhangra classes, the Gidda classes, we've been going for quite a few years now. They're kind of self-sustainable. So people pay a fee, and then they have like a 10-week course, and we expect by the end of 10 weeks they will have learned something, so they can feel they've made some progress, which is why we have like a learner's showcase at the end, so that people can watch and we video it and show them what they've achieved at the end of that. What else do you hope to do apart from teach Bhangra? I mean, Bhangra classes, what else are you hoping to do at the end of the day to complete your title of Apna Virsa? We want to have a healthier nation as well. So it's partly encouraging people to eat more healthy. So we've got a food project we're working on, Khana Khajana at the moment. We're just writing a bid at the moment for that one. Wow. So that will be then using, teaching people how to cook healthy. How to cook healthy. No ghee and teal and all that. Well, there's always room to use some of it. It's about moderation at the end of the day, because it's all good for you. Even like butter and stuff, you should have a little bit in your diet. One paratha instead of the 5, Yeah, so it's not the whole tikki of butter. It's a little bit. Right. And what about language classes, or do you think that already facilities are there? Well, we were talking earlier before the show started that we felt the facilities are there. So, like Gurdwara runs some classes, and we're very fortunate we have support from both the local Gurdwara, so Ramgarhia in Slough, and the Singh Sabha as well. Sabha, yeah. And I know they're kind of running classes. But maybe it's something we should look at exploring. Having had that conversation, there may be room for some more. And having had a lot of wannabe singers recently, I think you should do music classes as well and teach them how to sing properly, and the music. I think that is something that's going to be really beneficial, especially to the listeners. We had DAW classes. We've had DAW classes. I've actually done a bit myself. I can play a few beats Bobby now. does play the DAW. Wow. We like to try our hand at everything pretty much, and singing as well as part of the weddings project. As I said to you earlier, we tried a lot of these things, and we did find that it was getting quite well, but it's just we're only sort of a voluntary organisation. So my partner Seema Kambod, she's away at the moment, but between us we have day jobs, and so trying to fit this in and to make the programme run, and we like to do it to a high standard, it takes a lot of time and effort. Luckily, some of our girls volunteer for stuff as well, so we managed to encourage a few of them. There's about 10 in our advanced Bhangra class now, and they all volunteer when we're asking for help. ਤੁਹਾਡੇ ਕੋਲ ਕਿਸੇ ਨੇ ਕੋਈ ਆਇਆ ਵੀ ਤਾਂ ਕਹਿੰਦੇ ਕਿ ਜੀ ਇਹ ਪ੍ਰੋਜੈਕਟ ਸਾਨੂੰ ਬਹੁਤ ਅੱਛਾ ਲੱਗਦਾ ਕਿ ਅਸੀਂ ਆਪਣੇ ਸ਼ਹਿਰ 'ਚ ਸ਼ੁਰੂ ਕਰਨਾ? Have you ever had anyone come up to you and approach you and say, we'd like to take the Apna Virsa project to our town, maybe to Birmingham or to Coventry, or is it just pretty much to see Slough? We are obviously based in Slough, but I think it is attractive to a lot of people further afield. And I think it was
in Manchester, we had a call from somebody in Manchester was interested in doing something similar. So people set up their own little factions of different things. We have thought longer term it might be something we want to take out. So even like the Slough Festival I mentioned to you, we're thinking of doing that on a bigger scale, and we'd like to make it like a touring festival at some point. But as I said, we're only part-time on this, so it's trying to fit everything in. How many days a week do you do this? To be honest, if I was to quantify the hours, it's probably a couple of days in between everything else, and that's weekends included. And is it easy to fit in? So people might think, well, hold on, Shad Medical, not damn handy to go down there. I mean, is it you found people making time for it? People do make time for it, yeah. And if you're really passionate about it, which my colleague Seema and I, we absolutely make the time for it. And sometimes, especially when we've got an event going on, the Vaisakhi festival that we did and Diwali last year, we're up until midnight, 1, 2 in the morning, finishing scripts, making sure everything's ready for the next day, because we want it to turn out well. ਹੁਣ ਕਈ ਲੋਕ ਦੇਖੋਗੇ ਕਿ ਇਹ ਤਾਂ ਕੋਈ ਸਕੀਮ ਆ ਪੈਸੇ ਬਣਾਉਣ ਦੀ ਆ ਉਹਨੇ probably been critical ਜਾਂ ਤੁਹਾਨੂੰ ਕੋਈ ਫਾਇਦਾ ਮਿਲਦਾ ਇਹਦੇ ਚੋਂ ਤੁਹਾਨੂੰ ਕੀ ਫਾਇਦਾ ਮਿਲਦਾ I mean ਤੁਸੀਂ if you become a millionaire yet or No, I do get plenty. You are a millionaire? I get plenty of faida. It's not being a millionaire. Okay. I learn about my culture. Okay, so there's no monetary gain to be made out of this. There's no monetary gain here, to be honest. As I said, the classes we run are self-funding. So they got to pay for the tutors, they got to pay for the venues, and we know these things are working for us. And as we progress, hopefully there will be other things we can do more regularly, which will benefit. Vinay, ਜਦੋਂ ਬੱਚੇ ਛੋਟੇ ਤੁਸੀਂ ਦੇਖਦੇ ਆ ਕਿ ਭੰਗੜਾ ਸਿੱਖਦੇ ਆ what's their reaction to you? I mean, ਤੁਹਾਨੂੰ ਕਿਸ ਤਰ੍ਹਾਂ view ਕਰਦੇ ਆ how do they talk to you? Is the communication there? ਤੁਹਾਨੂੰ ਕਈਆਂ ਨੂੰ ਪੰਜਾਬੀ ਆਉਂਦੀ ਕਈਆਂ ਨਹੀਂ ਆਉਂਦੀ ਹਾਂਜੀ very good relationship ਬੱਚਿਆਂ ਦੇ ਨਾਲ ਹਨਾ ਅਸੀਂ ਏਦਾਂ ਨਹੀਂ ਜਾਂਦੇ ਕਿ ਦੇਖੋ ਮੈਂ ਟੀਚਰ ਆ ਤੁਸੀਂ ਸਟੂਡੈਂਟ ਆ ਜੇ ਤੁਸੀਂ ਗਲਤ ਭੰਗੜਾ ਪਾਇਆ ਤੁਹਾਨੂੰ ਨਹੀਂ ਸਾਡੀਆਂ ਕਲਾਸਿਸ ਤੁਸੀਂ ਬੱਚਿਆਂ ਨੂੰ I wish ਇੱਥੇ ਹੁੰਦੇ ਉਹਨਾਂ ਨੇ ਤੁਹਾਨੂੰ ਆਪੇ ਦੱਸ ਦੇਣਾ ਸੀਗਾ ਹਨਾ ਸਾਡੀਆਂ ਕਲਾਸਿਸ very friendly, no pressure ਹਨਾ and the kids ਜਦੋਂ next term ਵਾਪਸ ਆਉਂਦੇ ਆ ਆਪੇ ਪਤਾ ਲੱਗ ਜਾਂਦਾ ਕਿ ਉਹਨਾਂ ਨੇ enjoy ਕੀਤੀ ਹੈ class. And do you find coming that kids have gone back ਕਿ ਤੁਹਾਡੇ ਕਲਾਸ 'ਚ ਜਾ ਕੇ ਬੱਚੇ ਘਰ ਜਾ ਕੇ ਆਪਣੇ ਮੰਮੀ ਡੈਡੀ ਨੂੰ ਵੀ question ਕਰਦੇ ਆ and they come back with more stories or more questions? ਹਾਂਜੀ ਨਹੀਂ definitely ਹਨਾ ਉਹਦਾ ਪੁੱਛਦੇ ਕਿ ਆਹ ਕੀ meaning ਹੈ ਦਾ ਗਾਣੇ ਦਾ ਕੀ meaning ਆ ਹੁਣ ਅਸੀਂ ਕਿਹੜਾ ਗਾਣਾ ਕੀਤਾ ਸੀਗਾ ਮੈਂ ਪੰਜਾਬੀ ਬੋਲੀ ਆ ਹਨਾ ਉਹਦਾ meaning ਉਹਨਾਂ ਨੂੰ ਦੱਸਣਾ ਪੈਂਦਾ ਕਿ ਆਪਣੀ ਬੋਲੀ ਸਿੱਖੋ it's important ਗਾਣਿਆਂ ਵਿੱਚ as I said earlier ਕਿੰਨਾ ਬੱਚਿਆਂ ਨੂੰ ਸਿੱਖਣ ਨੂੰ ਮਿਲ ਜਾਂਦਾ but definitely enjoyable class we love it and we're so proud ਜਦੋਂ ਅਸੀਂ showcase ਕੀਤਾ ਸੀਗਾ ਬੱਚਿਆਂ ਦਾ ਸਾਡੇ 4 different classes ਜਿੱਦਾਂ ਸਾਡੇ ਹੈਗੇ ਬੱਚਿਆਂ ਦੇ classes over 50s beginners intermediate ਤਾਂ ਫਿਰ ਸਾਡੀ advanced class ਹੈਗੀ ਆ ਨਾ ਸਾਰਿਆਂ ਨੇ showcase ਕੀਤਾ ਬੱਚਿਆਂ ਦੀ class were the best. Oh, you're going to say that. I know. Not because I'm the tutor or one of the tutors. Just look, kids look lovely and cute doing it. Yeah. Where do you want your project to end up? I mean, you must have an aim. Where do you want it to end up? Do you want it in every town? Do you want it in every city? Do you want it worldwide? Nationwide, definitely. Right. And if we can then take it further afield, and especially we know the information that we have, if you go to our website, we've started to put quite a bit of information What is your website? there. It's www.apnavirsa.org.uk. Wow. And do you have a Facebook page? Well, we do as well, and that's apnavirsa.slough. Okay. And we have Twitter as well. And a Twitter, yeah? Yes, and that's Apna Virsa Slough. Wow. So the thing is, and if anyone wants to contact you, they can contact you with there. And they can contact you on your Twitter, Facebook, and on your website. Yes. And the idea is to hopefully have more of these around the country. I really, really hope so. As I said, the information that we've gathered over the years with the different projects that we've done means that people do ask us questions. It's like ask Auntie G anything kind of thing. And so we know people when we're asking for something. If I'm going to a function where I think, oh, what do I need to do for that? It's like when Lodi happened, it was like, what are we supposed to take? And then that's really good because ਮੈਂ ਤੁਹਾਨੂੰ ਦੱਸਦਾ ਜੋ ਤੁਸੀਂ ਕੰਮ ਕਰ ਰਹੇ ਹੋ ਬਹੁਤ ਅੱਛਾ ਕਿਉਂਕਿ ਅੱਜ ਕੱਲ ਦੀ ਜਿਹੜੀ ਕੁੜੀਆਂ ਨੂੰ ਮੈਂ ਦੇਖਿਆ ਕਿਉਂਕਿ ਕਈ ਵਾਰੀ ਉਹ ਲੋਹੜੀ ਤੇ ਜਾਂ ਵਿਸਾਖੀ ਤੇ ਜਾਂ ਵਿਆਹਾਂ ਤੇ ਜਾਂਦੇ ਉਹਨਾਂ ਨੂੰ ਕਾਰ ਵਿਹਾਰ ਨਹੀਂ ਆਉਂਦੇ they really ਮੈਂ ਹੁਣ ਕਈ ਵਾਰੀ ਮਿਲਣੀ ਤੇ ਤੁਸੀਂ ਜਾਈਦਾ ਤੇ ਇੱਕ ਵਿਚਾਰੀ ਬਜ਼ੁਰਗ ਆਂਟੀ ਹੁੰਦੀ ਮੇਲਾ ਮਿਲਣੀ ਦਾ ਮੇਲ ਦਿਓ ਮੇਰਾ ਚਿੱਤ ਕਰਦਾ ਮੈਂ ਵੀ ਆਂਟੀ ਨਾਲ ਰਲ ਜਾਵਾਂ ਗਾਲਾਂ ਬਾਕੀ ਤਾਂ ਕੁੜੀਆਂ ਦਾਲ ਦਾਲ ਦੇਖਣ ਨੂੰ ਲੱਗਦੀਆਂ ਆਂਟੀ leave it out and you're sitting there and you think well hold on you should be joining in this as part of your tradition and your culture or they don't know what to do at Lodi with the bonfire and and the radio that we have and so I think that's really good and it's good for the females to get back into
into it. Well, we're promoting it because it is in Slough and we've got quite a mixed community there. Yeah. Even we found at the Lodi event, we had a very mixed audience that Yeah. came. And even some of our Gore friends, they were out there with the radians. And the whole thing is Pakistanis pretty and good. Muslims No, as well, because ਉਹ ਵੀ ਮਨਾਉਂਦੇ ਹੀ ਹੈ ਇਹ ਤਿਉਹਾਰ Yeah, no, they do. Yeah, so, well, Bobby, Veena, thank you for coming on. You're very welcome. And Thank you for thank you to having Apna us. organisation with us. And ਤੁਸੀਂ ਸਾਡੇ ਨਾਲ ਵਿਸਾਖੀ ਦੀ information ਵੀ happy ਕੀਤਾ। Vaisakhi. Yeah, happy to everyone. Vaisakhi. ਸਾਰਿਆਂ ਨੂੰ ਵਧਾਈਆਂ। And also wish you luck in your project. We'd love to Thank one you. day later on in the year come down and actually film no, it. And please do. We'd love to do a little later in the year. Wonderful. And try to, but you have no pressure on the little kids. But ਸਾਰਿਆਂ ਨੂੰ ਦਿਖਾਵਾਂਗੇ and their mums what you're doing, and it's it's great, and it should be on a bigger sort of scale, really. Thank you. So, Thank you so much. ਇਹ ਸੀਗੇ ਜੀ ਆਪਣਾ ਵਿਰਸਾ ਵਾਲੇ। ਹੁਣ ਅਸੀਂ ਬ੍ਰੇਕ ਤੋਂ ਬਾਅਦ ਦੇਖਾਂਗੇ ਇਹਨਾਂ ਦੇ ਕਲਿੱਪਸ ਜੋ ਇਹ ਭੰਗੜਾ ਸਿਖਾਉਂਦੇ ਆ ਤੇ ਇਹਨਾਂ ਦੇ ਭੰਗੜਾ ਟਿਊਟਰਸ ਨਾਲ ਗੱਲ ਕਰਾਂਗੇ ਵਿਵਸਥਾ ਪੰਜਾਬ ਗਰੁੱਪ ਨਾਲ ਜੋ ਕਿ ਆਇਆ ਵਾ। ਇਹ ਸਭ ਗੱਲਾਂ ਕਰਾਂਗੇ ਅਸੀਂ ਬ੍ਰੇਕ ਤੋਂ ਬਾਅਦ। ਜੀ ਗੱਲ ਸਾਡੀ ਹੋ ਰਹੀ ਹੈ ਜੀ ਆਪਣੇ ਵਿਰਸੇ ਬਾਰੇ ਤੇ ਜੋ ਕਿ ਤੁਸੀਂ ਆਰਗੇਨਾਈਜੇਸ਼ਨ ਦੇਖੀ ਹੈ ਜੋ ਕਿ ਸਲਾਊ ਚ ਬੇਸਡ ਆ ਤੇ ਭੰਗੜੇ ਬਾਰੇ ਤੇ ਭੰਗੜਾ ਕਲਾਸਿਸ ਜੋ ਕਰ ਰਹੇ ਆ ਜੋ ਟੀਚ ਕਰ ਰਹੇ ਆ ਉਹਦੇ ਵਿੱਚ ਤੁਹਾਨੂੰ ਮੈਂ ਕਲਿੱਪਾਂ ਦਿਖਾਲਦਾ ਪਹਿਲਾਂ ਤਾਂ ਕਿ ਜੀ ਕਿ ਕੀ ਕਰਦੇ ਆ। ਸੋ ਹੋਪਫੁਲੀ ਸਾਡੇ ਕਲਿੱਪਸ ਰੈਡੀ ਆ ਐਂਡ ਲੈਟਸ ਵਾਚ ਥੀਸ ਕਲਿੱਪਸ ਐਂਡ ਦੈਨ ਆਫਟਰ ਦੈਟ ਫਿਰ ਅਸੀਂ ਜੋ ਭੰਗੜਾ ਟਿਊਟਰਸ ਜਾਂ ਭੰਗੜਾ ਗਰੁੱਪ ਹੈ ਵਸਤਾ ਪੰਜਾਬ ਵਾਲੇ ਸਾਊਥ ਹਾਲ 'ਚ ਜਿਹੜੇ ਬੇਸਡ ਆ ਉਹਨਾਂ ਨਾਲ ਗੱਲਬਾਤ ਕਰਾਂਗੇ। ਸੋ ਕਲਿੱਪਸ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਔਰ ਉਸ ਤੋਂ ਬਾਅਦ ਮਿਲਦੇ ਹਾਂ। ਹਾਂਜੀ ਕਹਿੰਦੇ ਹਲੇ ਕਲਿੱਪ ਤੁਹਾਨੂੰ ਦਿਖਾਉਂਦੇ ਆ ਬੇਸਿਕਲੀ ਕਲਿੱਪਸ ਅਸੀਂ ਜੋ ਭੰਗੜੇ ਦੇ ਬਾਰੇ ਗੱਲ ਕਰ ਰਹੇ ਸੀ ਪਹਿਲਾਂ ਉਹਦੇ ਵਿੱਚ ਆ ਕਿਸੇ ਬਜ਼ੁਰਗ ਕਿੱਦਾਂ ਭੰਗੜੇ ਪਾ ਰਹੇ ਆ ਤੇ ਬੱਚੇ ਕਿੱਦਾਂ ਭੰਗੜੇ ਪਾ ਰਹੇ ਆ ਤੇ ਭੰਗੜਾ ਤੇ ਮਿਊਜ਼ਿਕ ਇੱਕ ਜ਼ਰੀਆ ਹੈ ਟੂ ਗੈਟ ਬੱਚੇ ਐਂਡ ਟੂ ਗੈਟ ਆਪਣੇ ਬੰਦੇ ਜੋ ਹੈਗੇ ਆ ਬੈਕ ਇਨਟੂ ਦ ਕਲਚਰ। ਸੋ ਆਹ ਦੇਖੋ ਨਾ ਕਲਿੱਪਸ ਆਰ ਰੈਡੀ ਤਾਂ ਤੁਸੀਂ ਦੇਖੋ। ਸਾਰਿਆਂ ਦਾ ਸਵਾਗਤ ਹੈ। ਤੁਸੀਂ ਕਲਿੱਪਾਂ ਤਾਂ ਦੇਖ ਰਹੇ ਆ ਜੀ ਕਿ ਕੀ ਕੁਛ ਹੋ ਰਿਹਾ ਸਲਾਊ ਦੇ ਵਿੱਚ ਤੇ ਹੁਣ ਜੋ ਕਰਾ ਰਹੇ ਆ ਤੇ ਉਹਨਾਂ ਨਾਲ ਵੀ ਗੱਲਬਾਤ ਕਰ ਲਈਏ। ਸੋ ਵਸਦਾ ਪੰਜਾਬ ਦੇ ਨੁਮਾਇੰਦੇ ਇੱਕ ਤਾਂ ਸਿਡ ਐਂਡ ਇੱਕ ਮਨਪ੍ਰੀਤ ਮਨੀ ਸੱਦੇ ਆ। ਸੋ ਪਿਆਰ ਨਾਲ ਪਹਿਲਾਂ ਤਾਂ ਸਤਿ ਸ਼੍ਰੀ ਅਕਾਲ ਦੋਨਾਂ ਨੂੰ ਜੀ। ਸਤਿ ਸ਼੍ਰੀ ਅਕਾਲ ਤੇ ਵਸਦਾ ਪੰਜਾਬ ਭੰਗੜਾ ਗਰੁੱਪ ਵੱਲੋਂ ਤੇ ਮੇਰੇ ਤੇ ਮਨੀ ਵੱਲੋਂ ਸਾਰਿਆਂ ਨੂੰ ਵਿਸਾਖੀ ਦੀ ਲੱਖ ਲੱਖ ਵਧਾਈ ਦਿੰਦੇ ਆ। ਪਹਿਲਾਂ ਤਾਂ ਮਨੀ ਸਾਨੂੰ ਇਹ ਦੱਸ ਕਿ ਉਹ ਬੱਚੇ ਘਰ ਬੈਠੇ ਹੋਣੇ ਆ ਐਂਡ ਦੇ ਮਸਟ ਬੀ ਥਿੰਕਿੰਗ ਵਿਸਾਖੀ ਕੀ ਆ। ਫॉर मोस्ट ऑफ अस इट्स ਐਕਸਕਿਊਜ਼ ਹੁੰਦਾ ਖਾਣ ਪੀਣ ਲਈ ਪਰ ਐਕਚੁਅਲੀ ਇਹਦੇ origin ਕੀ ਆ ਇਹਦਾ ਮਤਲਬ ਕੀ ਆ। ਭਾਜੀ ਵਿਸਾਖੀ ਦਾ ਜਿੱਦਾਂ ਕਿ ਆਪਾਂ ਦੋ ਤਰ੍ਹਾਂ ਦੀ ਵਿਸਾਖੀ ਨੂੰ ਦੇਖ ਸਕਦੇ ਆ। ਪਹਿਲਾ ਤਾਂ ਹੈਗਾ ਕਿ ਇਸ ਦਿਨ ਆਪਣੇ ਖਾਲਸਾ ਪੰਥ ਦੀ ਸਥਾਪਨਾ ਹੋਈ ਸੀ। ਹਾਂਜੀ 1799 ਈਸਵੀ ਦੇ ਵਿੱਚ 1699 ਈਸਵੀ ਦੇ ਵਿੱਚ ਹਾਂਜੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਖਾਲਸਾ ਪੰਥ ਦੀ ਸਥਾਪਨਾ ਕੀਤੀ ਸੀ। ਇਹ ਤਾਂ ਆਪਣਾ ਹੋ ਗਿਆ ਕਿ ਇੱਕ ਰਿਲੀਜੀਅਸ ਮਤਲਬ ਕਿ ਆਪਾਂ ਗੁਰਦੁਆਰਾ ਸਾਹਿਬ ਜਾਂਦੇ ਮੱਥਾ ਟੇਕਣ ਜਾਂਦੇ ਆ। ਹਾਂਜੀ ਪਰ ਪੰਜਾਬ ਵਿੱਚ ਇਸ ਤਰ੍ਹਾਂ ਕਿ ਜਿੱਦਾਂ ਆਪਾਂ ਕਹੋ ਕਿ ਹਾੜੀ ਦੀ ਫਸਲ ਕਣਕ ਜਿਹੜੀ ਆ ਉਹ ਪੱਕੀ ਹੁੰਦੀ ਆ ਹਨਾ
ਕਣਕਾਂ ਐਂ ਜੋਬਨ ਤੇ ਹੁੰਦੀਆਂ ਸੋ ਕਣਕਾਂ ਵੱਢ ਕੇ ਉਸ ਨੂੰ ਲੈ ਕੇ ਜਾਂਦੇ ਆਪਾਂ ਮੰਡੀ ਵਿੱਚ ਕਿਸਾਨ ਸੋ ਵੇਚਦੇ ਆ ਕਣਕਾਂ ਨੂੰ ਤੇ ਪੈਸੇ ਆਉਂਦੇ ਆ ਸੋ ਕਿਸਾਨ ਵੀ ਖੁਸ਼ ਹੁੰਦੇ ਆ ਸੋ ਭੰਗੜੇ ਪੈਂਦੇ ਇੱਕ ਤਰ੍ਹਾਂ ਦਾ ਕਿ ਖੁਸ਼ੀ ਦਾ ਇਜ਼ਹਾਰ ਹੁੰਦਾ ਹੈ ਇਟਸ ਲਾਈਕ ਪੇਡੇ ਆ ਹਾਂ ਫਾਰਮਰ ਲਈ ਪੇਡੇ ਹੋ ਜਾਂਦਾ ਸੋ ਵਿਸਾਖੀ ਇਫ ਯੂ ਵਾਂਟ ਇਨ ਅ ਬੇਸਿਕ English term is payday for the farmers because that's the day ਕਿ ਸਾਰਾ ਦਿਨ ਕਿ ਉਹਨਾਂ ਨੇ ਸਾਰਾ ਸਾਲ ਜੋ ਮਿਹਨਤ ਕੀਤੀ ਹੁੰਦੀ ਆ 6 ਮਹੀਨੇ ਮਿਹਨਤ ਕੀਤੀ ਹੁੰਦੀ ਆ ਤੇ ਉਹ ਫਿਰ ਜਾ ਕੇ ਕਣਕ they sell it, and then they get a lot of money for it, and then they send all their children to a bled with that money. No, they don't. Then after that, what they do is they celebrate the time ਹੁੰਦਾ so ਵਿਸਾਖੀ ਤਾਂ ਬਹੁਤ ਚਿਰ ਹੋਣੀ ਹੈ ਪਹਿਲਾਂ ਵਿਸਾਖੀ must be around for ages ਹਾਂ ਵਿਸਾਖੀ ਨੂੰ ਤਾਂ ਕਈ ਮੇਰੇ ਖਿਆਲ ਹਜ਼ਾਰਾਂ ਹੀ ਸਾਲ ਹੋ ਗਏ ਹੋਣੇ so ਵਿਸਾਖੀ has been around for ages. Then the other celebration that we do is because it's the day the Khalsa Panth was formed, the Khalsa was formed, and that's a religious meaning of Vaisakhi. So if you there you go, you can look it all up. Sara Wikipedia te hona mera khayal, but here's a little mini Wikipedia Manpreet. Hum ਤੁਹਾਡਾ ਐਸੀ ਪ੍ਰੋਜੈਕਟ ਦੇਖਿਆ ਕਿ ਤੁਸੀਂ ਬੱਚਿਆਂ ਨੂੰ ਸਿਖਾ ਰਹੇ ਆ ਭੰਗੜਾ ਬਜ਼ੁਰਗਾਂ ਨੂੰ ਮੈਂ ਦੇਖਿਆ ਕਿ ਸਿਰ ਤੋਂ ਬੜਾ ਮਿਹਨਤ ਨਾਲ ਲੱਗਿਆ ਸੀਗਾ ਬਜ਼ੁਰਗਾਂ ਨਾਲ ਕਿ ਭੰਗੜੇ ਪਾਉਣ ਕਿ ਇਹਦੇ ਵਿੱਚ ਮੈਨੂੰ ਦੱਸ ਕੇ ਪਹਿਲਾਂ ਤਾਂ ਬਜ਼ੁਰਗਾਂ ਨੂੰ ਭੰਗੜਾ ਸਿਖਾਉਣਾ ਕਿੰਨਾ ਈਜ਼ੀ ਆ ਜਾਂ ਨਹੀਂ ਨਹੀਂ ਐਕਚੁਅਲੀ ਕਾਫੀ ਈਜ਼ੀ ਆ ਐਕਚੁਅਲੀ ਉਹਨਾਂ ਨੂੰ ਦੇਖਣਾ ਪੈਂਦਾ ਵਾਹਨ ਵੀ ਉਹਨਾਂ ਦੀ ਐਬਿਲਿਟੀ ਤੁਸੀਂ ਕਿੱਥੇ ਤੱਕ ਕਰ ਸਕਦੇ ਹੋ ਐਂਡ ਦ ਥਿੰਗ ਇਜ਼ ਹਾਂ ਭੰਗੜਾ ਸਲੋ ਵੀ ਪੈ ਸਕਦਾ ਹੈ ਵਾਹ ਪਰ ਇੱਕ ਢੰਗ ਹੁੰਦਾ ਹੈ ਸਿਖਾਉਣ ਦਾ ਵੀ ਉਹ ਵੀ ਦੇਖਣਾ ਪੈਂਦਾ ਜਿਹੜੇ ਗਾਣੇ ਕਿਹੜੇ ਗਾਣੇ ਯੂਜ਼ ਕਰੀਦੇ ਆ ਸਿਖਾਉਣ ਲਈ ਸੋ ਹੁਣ ਦੇਅਰਸ ਅ ਟਾਈਪ ਆਫ ਅ ਸਟੈਪ ਮਸਟ ਬੀ ਵਨ ਬਾਬੇ ਭੰਗੜਾ ਪਾਉਂਦੇ ਨੇ ਉਹੀ ਹੁੰਦਾ ਇੱਕ ਹੈਗੇ ਪਰ ਉਹ ਐਕਚੁਅਲੀ ਉਸ ਤੋਂ ਵੀ ਥੋੜੇ ਸਲੋ ਸਟੈਪ ਹੁੰਦੇ ਆ ਹੁਣ ਆਬਵੀਅਸਲੀ ਮਨੀ ਥੋੜਾ ਹੀ ਕੈਨ ਐਲੈਬੋਰੇਟ ਔਨ ਸਮ ਆਫ ਦ ਸਟੈਪਸ ਇਨ ਇੰਡੀਆ ਤੇ ਇੱਕ ਝੂਮਰ ਦਾ ਸਟੈਪ ਹੁੰਦਾ ਹੈ ਝੂਮਰ ਮੈਂ ਕਾਫੀ ਸੁਣਿਆ ਤੇ ਉਹ ਸਲੋ ਸਟੈਪ ਹੁੰਦੇ ਆ ਤੇ ਅ ਬਿਟ ਆਫ ਦ ਬੈਕਗ੍ਰਾਉਂਡ ਨੋਲੇਜ ਇਸ ਮਤਲਬ ਇੰਡੀਆ ਦੇ ਵਿੱਚ ਹਨਾ ਝੂਮ ਦੇ ਸਟੈਪ ਹੁੰਦੇ ਸੀਗੇ where they used to do very slowly ਤੇ ਉਹ ਸਟੈਪ ਮੈਂ ਐਕਚੁਅਲੀ ਯੂਜ਼ ਕੀਤਾ ਫਰਮ ਡਾਕਟਰ ਜ਼ੂਸ ਇਸ ਅਸੀਂ ਹਾਂ ਪੰਜਾਬੀ ਤੇ ਉਹ ਐਕਚੁਅਲੀ ਮੈਂ ਥੋੜਾ 2 ਮਿੰਟਾਂ ਦਾ ਕਲਿੱਪ ਕੱਢਿਆ ਸੀ ਐਂਡ ਦੈਟਸ ਵੈਨ ਆਪਣਾ ਵਿਰਸਾ ਮੈਨੇਜਮੈਂਟ ਸੈਡ ਵੀ ਕੁਐਸਚਨ ਆਪਲੀ ਤਿਆਰੀ ਕਰੀਏ ਐਂਡ ਦੈਨ ਮੈਨੂੰ ਐਕਚੁਅਲੀ ਪੁੱਛਿਆ ਸੀਗਾ ਕਾਫੀ ਮੇਰੇ ਸਟੂਡੈਂਟ ਸੀਗੇ ਬਿਗ ਗਾਣੇ ਸੀਗੇ ਤੇ ਉਹਨਾਂ ਚੋਂ ਮੈਂ ਫਿਰ ਗੇਵ ਹਿਮ ਦੀ ਆਪਸ਼ਨ ਵੀ ਹਾਊ ਮਨੀ ਪੀਪਲ ਵਾਂਟ ਟੂ ਡੂ ਇਟ ਤੇ ਉਹਨਾਂ ਚੋਂ ਮੈਂ ਕਿਹਾ 5-6 ਵੋਲੰਟੀਅਰ ਸੀਗੇ ਹਨਾ ਤੇ ਉਹਨਾਂ ਨੂੰ ਲੈ ਕੇ ਫਿਰ ਉਹਨਾਂ ਥੋੜਾ ਮੈਂ ਇੱਕ ਕੋਰੀਓਗ੍ਰਾਫੀ ਮਰੀ ਦਿਖਾਈ ਸੀ ਤੇ ਜਦੋਂ ਪਰਫਾਰਮੈਂਸ ਵਾਲੇ ਦਿਨ ਆਪਾਂ ਕਰਨਾ ਸੀ ਉਹਨਾਂ ਥੋੜੀ ਕੌਨਫੀਡੈਂਸ ਲੈਵਲ ਲਈ ਮੈਂ ਫਿਰ ਨਾਲ ਕੀਤਾ ਉਹਨਾਂ ਨੇ ਸੋ ਜਸਟ ਟੂ ਗੈਟ them going sort of thing and they really enjoyed it ਤੁਹਾਨੂੰ ਕਿੰਨਾ ਚਿਰ ਹੋ ਗਿਆ ਭੰਗੜਾ ਸਿਖਾਉਂਦੇ ਨੂੰ ਮੈਨੂੰ ਐਕਚੁਅਲੀ ਥੈਂਕਸ ਟੂ ਆਪਣਾ ਵਿਰਸਾ ਐਕਚੁਅਲੀ ਜਦੋਂ ਇਹਨਾਂ ਨੇ ਸ਼ੁਰੂ ਕੀਤਾ ਸੀਗਾ ਰਾਈਟ it was actually Bobby she approached Bindi from Malap he actually into the music Bindi knew that I actually taught Bhangra and everything. Bindi Sagu, So then he said, a project in Slough. He goes, would you be interested? So and then I was quite interested. Then in the Apna Virsa project, how immensely they've become really big, right? It's fantastic. So you say it right from the start. Absolutely. Phil Galki, you see them, obviously Money joined me in Bangla group here as well, right? At the time, Apna Virsa was getting so big that there was so many classes and I couldn't actually keep up with them. Because I told you, so I said to Money, the training sorry South Hallundi mere khayal Money is local to Slough, sorry. So and then I said, if you can sort of help out and benefit it by helping out as well. So Money and his younger brother Suki, fantastic tutor as well. Actually, you'll be seeing him later on anyway, the performance. But he's the fella in the red. He's our other tutor. And ਅਸੀਂ ਤਨੇ ਰਲ ਮਿਲ ਕੇ ਅਸੀਂ ਮਤਲਬ ਕਲਾਸਾਂ ਕਈ ਕੀਤੀਆਂ ਤੇ I backed off a bit and then ਮਨੀ ਤੇ ਸੁਖੀ ਨੇ ਕਾਫੀ ਜੋਰਾਂ ਸ਼ੋਰਾਂ ਨਾਲ ਬਹੁਤ ਵਧੀਆ ਇਹਨਾਂ ਨੇ ਪ੍ਰੋਗਰੈਸ ਕੀਤਾ ਇਹਨਾਂ ਨੇ ਮਨੀ ਜਦੋਂ ਤੁਸੀਂ ਭੰਗੜਾ ਪਾਉਣੇ ਤੁਸੀਂ ਦੇਖਦੇ ਆ ਜਾਂ ਬੱਚੇ ਤੁਹਾਡੇ ਕੋਲ ਆਉਂਦੇ ਸਿੱਖਣਾ ਆਉਂਦੇ ਆ ਤੁਹਾਨੂੰ ਕੀ ਉਹਦੇ 'ਚ ਮਹਿਸੂਸ ਹੁੰਦਾ ਕਿ ਬੱਚੇ ਸਾਡੇ ਵਿਰਸੇ ਨਾਲ ਜੁੜਨਾ ਚਾਹੁੰਦੇ ਆ ਜਾਂ ਇਹ ਸਿਰਫ ਇੱਕ ਫੈਸ਼ਨ ਹੋ ਗਿਆ ਕਿ ਭੰਗੜਾ ਯੂ ਨੀਡ ਟੂ ਬੀ ਅ ਗੁੱਡ ਡਾਂਸਰ ਜਾਂ ਉਹਦੇ 'ਚ ਕੁਝ ਵਾਧੂ ਵੀ ਮਿਲ ਸਕਦਾ ਸਾਨੂੰ ਭੰਗੜੇ 'ਚੋਂ ਭਾਈ ਜਿੱਦਾਂ ਮੈਂ ਤੁਹਾਨੂੰ ਦੱਸਦਾ ਕਿ ਆਪਣਾ ਵਿਰਸਾ ਕਲਾਸਿਸ ਦਾ ਉਹ ਵੀ ਰਨ ਕਰਦੇ ਨਾ ਇਹਨਾਂ ਨੇ ਭਾਜੀ ਬਹੁਤ ਵਧੀਆ ਕੀਤਾ ਹੋਇਆ ਕਿ ਉਹਨੂੰ 3 ਕੈਟਾਗਰੀ ਵਿੱਚ ਵੰਡਿਆ ਹੋਇਆ ਆ ਰਾਈਟ ਹੁਣ ਤੋਂ ਉਸ ਤੋਂ ਜ਼ਿਆਦਾ ਵੀ ਹੋ ਗਿਆ ਕਿ ਇੱਕ ਬਿਜ਼ਨਸ ਵਾਸਤੇ ਹਨਾ ਕਿ ਉਹਦੇ ਵਿੱਚ ਹੁੰਦਾ ਕਿ ਜਿਹੜੀਆਂ ਆਪਣੀਆਂ ਲੇਡੀਜ਼ ਆ ਜਾਂ ਹੋਰ ਹੈਗੇ ਨਾ ਜਿਹੜੇ ਥੋੜੇ ਹੁਣ ਲਾਈਕ ਆਪਾਂ ਇੰਨੇ ਉਹਨਾਂ ਨੂੰ ਬਜ਼ੁਰਗ ਨਹੀਂ ਕਹਿ ਸਕਦੇ ਕਿ ਉਹ ਜਿੱਦਾਂ ਪਹਿਲਾਂ ਉਹਨਾਂ ਨੇ ਜਾ ਕੇ ਜਿਹੜੀਆਂ ਜੱਕਦੀਆਂ ਆ ਉਹਨਾਂ ਨੇ ਕਿ ਉਹ ਆਉਂਦੇ ਆ ਨਾ ਤੇ ਉਹਦੇ ਵਿੱਚ ਅਸੀਂ ਜਿੱਦਾਂ ਫਿਰ ਮੈਂ ਦੱਸਿਆ ਕਿ ਆਪਾਂ ਬੇਸਿਕ ਸਟੈਪ ਕਰਦੇ ਉਹ ਕਈ ਵੇਲੇ ਜਦੋਂ ਸਟਾਰਟ ਕਰਦੇ ਆ ਉਹ ਆਉਂਦੇ ਆ ਕਿ ਵੀ ਆਪਾਂ ਸਿਰਫ ਐਕਸਰਸਾਈਜ਼ ਕਰਨੇ ਆ ਹਨਾ ਕਿ ਜਿਮ ਜਾਣ ਦੀ ਜ਼ਰੂਰਤ ਨਹੀਂ ਹੈਗੀ ਨਾ ਕਿ ਜਸਟ ਕਿਤਮ ਫਿਟ ਹਨਾ ਤੇ ਪਰ ਮੈਂ ਦੇਖਿਆ ਕਿ ਆਫਟਰ 3-4 ਕਲਾਸਿਸ ਨਾ ਉਹ ਸਾਰੇ ਰੈਡੀ ਹੋ ਜਾਂਦੇ ਆ ਕਿ ਦੇ ਰੀਲੀ ਗੈਟ ਟੂ ਹਨਾ ਕੁਛ ਨਾ ਕੁਛ ਕਰਨਾ ਚਾਹੁੰਦੇ ਆ ਹਨਾ ਕਿ ਆਪਾਂ ਅੱਗੇ ਸਿੱਖੀਏ ਜਾ ਕੇ ਹਨਾ ਫਿਰ ਪ੍ਰੋਪਰ ਆਪਣੇ ਆਪ
ਜਿਹਨੂੰ ਸੁਜੈਸਟ ਕਰਦੇ ਆ ਕਿ ਆ ਵੀ ਸੌਂਗਸ ਯੂਜ਼ ਕਰੋ, ਆ ਵੀ ਮਿਊਜ਼ਿਕ ਯੂਜ਼ ਕਰੋ। ਕਈ ਵੇਲੇ ਆਉਂਦੇ ਉਹ ਸਿਰਫ ਕਿ ਫਿਟਨੈਸ ਵਾਸਤੇ ਆ, ਪਰ ਠੀਕ ਹੈ ਪ੍ਰੋਪਰ ਇੰਟਰੋਡਿਊਸ ਕਿਉਂ ਹੁੰਦੇ ਕਹਿੰਦੇ ਤੁਹਾਨੂੰ ਭੰਗੜਾ ਕਰਨਾ ਚਾਹੀਦਾ, ਦੈਨ ਆਪਣੇ ਅੱਗੇ ਬੱਚਿਆਂ ਨੂੰ ਵੀ ਕਹਾਂ ਹੋਰ ਇਸ ਤਰ੍ਹਾਂ ਨੂੰ ਇੰਟਰੋਡਿਊਸ ਕਰਦੇ ਆ। ਤੁਹਾਨੂੰ ਕੀ ਮਿਲਦਾ ਭੰਗੜਾ ਸਿਖਾ ਕੇ? ਵਾਟ ਡੂ ਯੂ ਲੁੱਕ ਐਟ? ਭਾਈ ਮੈਂ ਤੁਹਾਨੂੰ ਬੋਲਨੇ ਲਈ ਨਾ 15 ਸਾਲ ਹੋ ਗਏ ਮੈਨੂੰ ਖੁਦ ਨੂੰ ਭੰਗੜਾ ਕਰਦੇ ਨੂੰ, ਜੇ ਪ੍ਰੋਫੈਸ਼ਨਲ ਤੌਰ ਤੇ। ਤੇ ਕਹਿ ਲਓ ਕਿ ਭਾਈ ਨੱਚਣ ਵਾਲੇ ਦੀ ਅੱਡੀ ਨਾ ਰਹਿੰਦੀ, ਗਾਉਣ ਵਾਲੇ ਦਾ ਕਿ ਭਾਈ ਇਹ ਫਾੜ ਕੇ ਸੈਟੀਸਫੈਕਸ਼ਨ ਮਿਲਦੀ ਆ ਕਿ ਮੈਂ ਆਪਣਾ ਜਿਹੜਾ ਵਿਰਸਾ, ਆਪਣਾ ਜਿਹੜਾ ਕਲਚਰ ਆ ਉਹ ਮੈਂ ਅੱਗੇ ਸਾਂਝਾ ਕਰ ਰਿਹਾ ਹਨਾ। ਮੈਂ ਆਪਣੇ ਆਪ ਨੂੰ ਮੈਂ ਨਹੀਂ ਕਹਿੰਦਾ ਕਿ ਮੈਂ ਟਿਊਟਰ ਆ ਜਾਂ ਮੈਂ ਕੁਝ ਵੀ ਹੈ ਨਾ, ਮੇਰੇ ਕੋਲ ਜਿੰਨੀ ਨੌਲੇਜ ਹੈਗੀ ਆ ਮੈਂ ਸ਼ੇਅਰ ਕਰਦਾ ਉਹਨਾਂ ਦੇ ਨਾਲ ਹਨਾ। ਤੁਸੀਂ ਨਾਲ ਦੀ ਨਾਲ ਆਪਣੇ ਬੱਚਿਆਂ ਨੂੰ ਇਹ ਵੀ ਸਿਖਾਉਂਦੇ ਹੁੰਦੇ ਆ ਕਿ ਜੀ ਇਹ ਗਾਣੇ ਦਾ ਮਤਲਬ ਆਹ ਹੁੰਦਾ, ਇਹਦਾ ਮਤਲਬ ਇਹ ਹੁੰਦਾ, ਜਾਂ ਹੋਰ ਨਾ ਕੋਈ ਗਾਣੇ 'ਚ ਕੋਈ ਗਾਲਾਂ ਹੀ ਕੱਢਦਾ ਹੋਵੇ ਤਾਂ ਅਗਲੇ ਭੰਗੜੇ ਪਾਈ ਜਾਣ, ਬਾਅਦ ਤੁਹਾਨੂੰ ਹੀ ਸੀਸਾਂ ਦੇਣੀਆਂ ਲੋਕਾਂ ਨੇ। ਨਹੀਂ ਭਾਜੀ ਇਸ ਚੀਜ਼ ਦਾ ਬਿਲਕੁਲ ਖਿਆਲ ਰੱਖੀਦਾ ਨਾ ਕਿ ਗਾਣੇ ਜਿਹੜੇ ਜਿੱਦਾਂ ਤੁਸੀਂ ਦੱਸਿਆ ਨਾ ਸਿਲੈਕਟ ਕਰਨੇ ਉਹ ਹੀ ਲੈ ਕੇ ਆਈਦੇ ਆ ਕਿ ਜਿਨ੍ਹਾਂ ਦਾ ਕੁਝ ਮਤਲਬ ਹੋਵੇ ਹਨਾ, ਕਿ ਇਹ ਨਹੀਂ ਕਿ ਤੇਰੀ ਉਹਦਾ ਕਿ ਹਾਂਜੀ ਫੈਮਿਲੀ ਦੇ ਵਿੱਚ ਗਾਣੇ ਸੁਣਨੇ ਵਾਲੇ ਹੁਣ ਨਾ ਕਿ ਸਾਰੇ ਕਿ ਕਿਉਂਕਿ ਜਦੋਂ ਸਾਰੀਆਂ ਕਲਾਸ ਫਿਨਿਸ਼ ਹੁੰਦੇ ਆ ਨਾ ਉਸ ਤੋਂ ਬਾਅਦ ਆਪਾਂ ਇਹ ਬੋਬੀ ਸਾਰੇ ਆਰਗੇਨਾਈਜ਼ ਕਰਦੇ ਹੁੰਦੇ ਆ ਕਿ ਜਿੱਦਾਂ ਕਿ ਸਾਰੇ ਪਰਫਾਰਮ ਕਰਦੇ ਹੁੰਦੇ ਆ ਕਿ ਸਾਰੀਆਂ ਕਲਾਸਾਂ ਬਿਗਨਰ ਐਡਵਾਂਸ, ਤੇ ਉਹਦੇ ਵਿੱਚ ਮੋਸਟਲੀ ਸਾਰੇ ਹੈ ਨਾ ਆਪਣੀ ਆਪਣੀ ਫੈਮਿਲੀ ਨੂੰ ਲੈ ਕੇ ਆਉਂਦੇ ਆ। ਰਾਈਟ। ਫਿਰ ਐਵੇਂ ਜਿੱਦਾਂ ਕਹਿ ਲਓ ਕਿ ਅਸੀਂ ਉਹਨਾਂ ਨਾਲ ਕੰਮ ਕੀਤਾ ਹੁੰਦਾ ਆ, ਤੇ ਆਪਾਂ ਨਹੀਂ ਚਾਹੁੰਦੇ ਕਿ ਗਾਣੇ ਉਦੋਂ ਦੇ ਲੱਗ ਜਾਣ ਕਿ ਜਿੱਥੇ ਸਾਨੂੰ ਵੀ ਸੁਣਨ ਨੂੰ ਸ਼ਰਮ ਆਵੇ ਤੇ ਫੈਮਿਲੀ ਨੂੰ ਵੀ ਸ਼ਰਮ ਆਵੇ ਨਾ, ਸੋ ਇਸ ਚੀਜ਼ ਦਾ ਬਹੁਤ ਖਿਆਲ ਰੱਖਿਆ ਜਾਂਦਾ ਆ। ਆਲਸੋ ਤੁਹਾਨੂੰ ਬਜ਼ੁਰਗ ਨਹੀਂ ਕਹਿੰਦੇ ਕਿ ਯਾਰ ਤੂੰ ਆ ਸਾਨੂੰ ਹੁਣ ਇਸ ਉਮਰ 'ਚ ਸਾਨੂੰ ਭੰਗੜਾ ਸਿਖਾਊਂਗਾ ਤੇ ਤੂੰ ਤਾਂ ਸਾਡੇ ਹੱਥੀ ਜੰਮਿਆ? ਨਹੀਂ ਏਦਾਂ ਦੀ ਗੱਲ ਨਹੀਂ। ਤੇ ਉਹ ਐਕਚੁਅਲੀ ਨਾ ਦੇ ਇੰਜੋਏ ਬਹੁਤ ਕਰਦੇ ਆ ਜਦੋਂ ਆਉਂਦੇ ਆ, ਕਿ ਫਿਟਨੈਸ ਲੈਵਲ ਵੀ ਹੁੰਦੀ ਆ ਉਹਨਾਂ ਲਈ। So they call in that age, right? They're in a retirement age, right? They only bus, they've come to a point they just want to sort of relax and everything. Bahar jana hai, other haan de naal baithna hai, enjoy karna. So in my class to pehla ek fitness level hundi hai, they do a few stretchings, few exercises. ਫਿਰ ਜਦੋਂ ਆਉਂਦੇ ਆ ਥੋੜ੍ਹਾ ਜਿਹਾ ਸਿਖਾਈਦਾ, ਕਾਫੀ ਇੰਜੋਇਮੈਂਟ ਕਰਦੇ। ਸੋ ਔਨ ਦੈਟ ਲੈਵਲ ਖੁਸ਼ੀ ਨਾਲ ਮਿਲਦਾ। ਜਦੋਂ ਜਾਂਦਾ ਵੀ ਉਹਨਾਂ 1-2 ਕਲਾਸਾਂ ਮੈਂ ਮਿਸ ਕਰ ਲਈਆਂ ਸੀਗੀਆਂ। ਸੁਖੀ ਨੂੰ ਮੈਂ ਕਿਹਾ, ਮੈਂ ਸੁਖੀ ਮੇਰੀ ਕਲਾਸਾਂ ਕਵਰ ਕਰਦੀ, ਮੈਂ ਕਿਹਾ ਪਰ ਹੌਲੀ ਹੌਲੀ ਸਿਖਾਈ, ਮੈਂ ਕਿਹਾ ਜ਼ਿਆਦਾ ਤੇਜ਼ ਬਣਾ ਸਿਖਾਈ, ਬਿਕਾਜ਼ ਹੀ ਚੀਜ਼ ਔਨ ਐਡਵਾਂਸ ਲੈਵਲ। ਪਰ ਜਦ ਮੈਂ ਉਹਨੂੰ ਕੀ ਕਹਿੰਦੇ ਆ, ਸੁਖੀ ਕਹਿੰਦਾ ਕੋਈ ਨਾ ਫਿਕਰ ਨਾ ਕਰਿਓ। ਐਂਡ ਦੈਨ ਵੈਨ ਆਈ ਵੈਂਟ ਬੈਕ ਟੂ ਦ ਕਲਾਸ ਕਹਿੰਦਾ ਸਿਡ ਉਹ ਕਿੱਦਾਂ ਤੈਨੂੰ ਮਿਸ ਕੀਤਾ ਵਗੈਰਾ। ਸੋ ਸਾਡੇ ਨਾਲ ਸ਼ੁਗਲ ਵੀ ਬਹੁਤ ਹੋਇਆ। I really have got that understanding on that level as well with them, right? So it's been that. ਤੁਸੀਂ ਅੱਜ ਤੱਕ how many people have you taught Bhangra to till now? Is it in thousands? I'd say in thousands, yeah. In thousands. And do you ever see any of your like ex-students again, and now they're famous or they're in music videos and all that and dancing, and you must think, yes, as he's guy. Man, तो किसी ने video चलाया नहीं, but I think Bobby Law is shouting at us to mention them actually. I think we've taught quite a few people where. They've come to our groups and everything, and so they've gone ahead and they've joined other groups. So, like, some people join universities now. At university, the which competition on there, right? And it's quite an honour when they go to Bhangra Wars, Capital Bhangra, Bhangra Showdown. Some of us do. Some and to see the enter the ball competition, and you win a lot as well. We've done 2 competitions, and by the grace of God, and our team, we won 2 awards as well in 2012, Bhangra Wars and Folk Stars. That's right. Yeah. And I was here last time with yourself. That's right. And had an interview with yourselves as well. But it's an honour to teach, as many as people we can, share the knowledge, like Mani says, and it's not as if we're making money out of it or anything. But androna hana kida hai ਜਿਹੜਾ ਭੰਗੜਾ ਪਾਉਣ ਦਾ ਤੇ ਸਿੱਖਣ ਦਾ ਹੈ ਤੇ ਸਿਖਾਉਣ ਦਾ ਵੀ ਆ। So we like that. ਜਿਹੜੇ ਲੋਕ ਘਰ ਬੈਠੇ ਹੋਗੇ ਨੇ ਸੋਚਦੇ ਹੋਗੇ ਯਾਰ ਇਹ ਸਾਡੇ ਬਸ ਦਾ ਰੋਗ ਨਹੀਂ, ਜਾਂ ਕਈ ਔਰਤਾਂ ਹੁੰਦੀਆਂ ਉਹ ਕਹਿੰਦੇ ਇਹ ਅਸੀਂ ਘਰ ਚੋਂ ਨਹੀਂ ਨਿਕਲਣਾ ਜਾਂ ਕੀ why do we want to get out? I mean, what's your message for them? Because ਔਰਤਾਂ ਸਾਡੇ ਘਰ ਕਾਫੀ ਬਣੀਆਂ ਮਨੀ ਤੁਹਾਨੂੰ ਪਤਾ ਹੈ ਕਿ ਐਂਡ ਕਈ ਵਾਰੀ ਬੱਚੇ ਚਲੋ ਠੀਕ ਹੈ ਉਹ ਸਾਰਿਆਂ ਨੇ ਬੱਚੇ ਪਾਲਣੇ ਹੁੰਦੇ, ਪਰ ਜਦੋਂ ਬੱਚੇ ਸਕੂਲ ਜਾਣ ਲੱਗ ਜਾਂਦੇ ਫਿਰ ਸਾਰਾ ਦਿਨ ਵਿਹਲੇ ਹੁੰਦੇ ਆ, ਤੇ ਫਿਰ ਉਹਦੇ ਵਿੱਚ ਕਈ ਵਾਰ ਸਿਹਤ ਦਾ ਧਿਆਨ ਨਹੀਂ ਰੱਖ ਹੁੰਦਾ ਜਾਂ ਉਹਨਾਂ ਨੂੰ ਫਿਰ ਹੋਰ ਕਿਸੇ ਇੰਟਰੈਕਸ਼ਨ ਨਹੀਂ ਮਿਲਦੀ। I mean, what have you seen? ਉਹਦੇ ਵਿੱਚ ਤੁਸੀਂ ਕੀ ਦੇਖਿਆ? ਭਾਜੀ ਮੈਂ ਤਾਂ ਇਹੋ ਕਹੂੰਗਾ ਕਿ ਪੰਜਾਬੀ ਹੋਣ ਦੇ ਨਾਤੇ ਨਾ ਕਿ ਆਪਣਾ ਫਰਜ਼ ਬਣਦਾ ਕਿ ਆਪਣਾ ਜਿਹੜਾ ਵਿਰਸਾ ਆ, ਆਪਣੀ ਜਿਹੜਾ ਕਲਚਰ ਆ, ਆਪਾਂ ਆਉਣ ਵਾਲੀ ਪੀੜ੍ਹੀ ਨੂੰ ਪਾਸ ਕਰੀਏ ਹੈ ਨਾ। ਜੇ ਆਪਾਂ ਹੀ ਨਾ ਜੁਆਇਨ ਕਰਾਂਗੇ, ਜੇ ਆਪਾਂ ਹੁਣ ਕੱਲ੍ਹ ਪੁੱਛਦੇ ਬੱਚੇ ਪੁੱਛਦੇ ਆ, ਜਦ ਤੁਸੀਂ ਪਹਿਲਾਂ ਜ਼ਿਕਰ ਕੀਤਾ ਕਿ ਝੂਮਰ ਹੈ ਨਾ, ਕਿ ਜੇ ਬੱਚਾ ਮਾਂ ਬਾਪ ਨੂੰ ਪੁੱਛਦਾ ਕਿ ਮੰਮੀ ਜਾਂ ਡੈਡੀ ਜੀ ਝੂਮਰ ਕੀ ਹੁੰਦਾ ਹੈ ਨਾ, ਜੇ ਮਾਂ ਬਾਪ ਕੋਲ ਉਹਦਾ ਆਨਸਰ ਹੈ ਨਹੀਂ ਤਾਂ ਬੱਚੇ ਨੇ ਤਾਂ ਆਪੇ ਡਿਸਕੋ ਵੱਲ ਭੱਜਣਾ ਹੈ ਨਾ। ਸੋ ਮੈਂ ਕਹਿੰਦਾ ਕਿ ਸਾਰਿਆਂ ਨੂੰ ਕਹਿੰਦਾ ਕਿ ਟਾਈਮ
ਹਰੇਕ ਚੀਜ਼ ਵਾਸਤੇ ਨਿਕਲ ਜਾਂਦਾ। ਆਪਾਂ ਕਹੀਏ ਕਿ ਟੀਵੀ ਦਾ ਸੀਰੀਅਲ ਦੇਖਣਾ, ਰਿਕਾਰਡਿੰਗ ਲਾ ਕੇ ਦੇਖ ਲਈਦਾ, ਹਰੇਕ ਕੰਮ ਨੂੰ ਟਾਈਮ ਕੱਢਣਾ, ਪਰ ਅੰਦਰੋਂ ਨਾ ਥੋੜਾ ਉਤਸ਼ਾਹ ਹੋਣਾ ਚਾਹੀਦਾ ਉਸ ਚੀਜ਼ ਵਾਸਤੇ। ਯਾਨੀ ਸਰਸਵਤੀ ਚੰਦਰ ਲਈ ਟਾਈਮ ਹੈਗਾ, ਬਾਕੀ ਆਪਣੇ ਚੀਜ਼ਾਂ ਲਈ ਟਾਈਮ ਜ਼ਰੂਰ ਭੰਗੜਾ ਜ਼ਰੂਰ ਸਿੱਖੋ, ਗਿੱਧਾ ਦੇ ਖਿਲਾਫ ਜੋ ਵੀ ਆ ਕਿ ਆਪਣੇ ਕਲਚਰ ਨਾਲ ਜੁੜੇ ਰਹੋ, ਹੈ ਨਾ। ਸਾਡੀ ਇਹੋ ਕੋਸ਼ਿਸ਼ ਆ, ਜਿਹੜਾ ਆਪਣਾ ਵਿਰਸਾ ਚੱਲ ਰਿਹਾ ਆਪਣਾ ਬੋਬੀ ਸੀਮਾ, ਦੇ ਆਰ ਡੂਇੰਗ ਰੀਅਲੀ ਗੁੱਡ, ਹੈ ਨਾ, ਆਪਣੀ ਕਮਿਊਨਿਟੀ ਵਾਸਤੇ, ਆਪਣੇ ਕਲਚਰ ਵਾਸਤੇ। ਮੈਂ ਕਈ ਵਾਰੀ ਦੇਖਿਆ ਤੁਹਾਡੀ ਗੱਲ ਬਿਲਕੁਲ ਸਹੀ ਹੈ ਕਿ ਜੋ ਮਾਪੇ ਨੂੰ ਪਤਾ ਉਹੀ ਗਾਹਾਂ ਬੱਚਾ ਸਿੱਖੇਗਾ। ਇੱਕ ਵਾਰੀ ਮੇਰੇ ਸਾਹਮਣੇ I remember little kid was asking his dad, Daddy, a ਚਰਖਾ ਕੀ ਹੁੰਦਾ? He said, like, what's a ਚਰਖਾ, Dad? What's a ਚਰਖਾ? He goes, ਉਹਦਾ ਤਾਂ ਮੈਨੂੰ ਪਤਾ ਨਹੀਂ ਬਹੁਤ, but this is Tupac. I'll poster ya, and you know he's a bad gangster rapper. And I thought to myself, ਇਹਦਾ ਮਾਮਾ ਲੱਗਦਾ ਤੂੰ ਉਹਨਾਂ ਨੂੰ ਇੰਟਰੋਡਿਊਸ ਕਰਨ ਡਿਆ ਕਿ ਅਗਲੇ ਦਿਨ ਸਾਨੂੰ ਪੁੱਛਣ ਡਿਆ। And it's a shame that a lot of kids you know, a lot of people in a generation have lost sort of towards that, and yet they know more about other cultures than perhaps they should do about their own. ਭਾਜੀ ਮੈਂ ਤੁਹਾਨੂੰ ਲੱਗਦਾ ਕਿ ਮੇਰੇ ਆਪਣੇ ਘਰ ਦੇ ਵਿੱਚ ਮਾਹੌਲ ਇਹੋ ਜਿਹਾ ਕਿ ਜਿੱਦਾਂ ਦੱਸੇ ਫਿਰਦੇ, ਮੇਰਾ ਬ੍ਰਦਰ ਛੋਟਾ ਸੁਖਜਿੰਦਰ ਹੈ ਨਾ, ਹਾਂਜੀ, ਉਹ ਇੱਥੇ ਉਸ ਟਾਈਮ ਭੰਗੜਾ ਕਰਦਾ। ਹੁਣ ਪਟਿਆਲੇ ਗਿਆ, ਪਟਿਆਲਾ ਖਾਲਸਾ ਕਾਲਜ ਪਟਿਆਲਾ, ਉੱਥੇ ਭੰਗੜਾ ਕਰਕੇ ਆਇਆ, ਸਪੈਸ਼ਲੀ ਗਿਆ ਉੱਥੇ, ਜਿੱਤੇ ਵੀ ਉੱਥੇ ਜ਼ੋਨਲ ਜਿੱਤੇ ਆ, ਤੇ ਇੰਟਰਵਰਸਿਟੀ ਕੰਪੀਟੀਸ਼ਨ। ਹਲੇ ਇੰਡੀਆ 'ਚ ਭੰਗੜਾ ਇਜ਼ ਔਨ ਅ ਡਿਫਰੈਂਟ ਲੈਵਲ, ਬਹੁਤ ਹਾਰਡ ਹੈ, ਬਹੁਤ ਹਾਰਡ। ਹਾਂਜੀ, ਤੇ ਮੇਰਾ ਬੇਟਾ ਭਾਜੀ 3.5 ਸਾਲ ਦਾ, ਤੇ ਮੈਂ ਉਹਨੂੰ ਪੂਰਾ ਇਨਵੋਲਵ ਕਰਦਾ ਕਿ ਹੁਣ ਤੋਂ ਹੀ ਨਾ, ਕਿਉਂਕਿ ਹੁਣ ਤੋਂ ਹੀ ਉਹਦਾ ਮਾਈਂਡ ਉਸ ਪਾਸੇ ਜਾਊਗਾ ਤੇ ਉਹਨੂੰ ਪਤਾ ਲੱਗੂਗਾ, ਹੈ ਨਾ, ਕਿ ਰਿਹਰਸਲ ਦੇ ਵਿੱਚ ਜਾਂ ਕਿ ਵੇਲੇ ਸ਼ੋਅ ਵਗੈਰਾ ਤੇ ਜਾਂਦੇ, ਇੱਥੋਂ ਤੱਕ ਕਿ ਕੰਪੀਟੀਸ਼ਨ ਦੇ ਵਿੱਚ ਵੀ ਨਾ ਉਹਨੂੰ ਨਾਲ ਲੈ ਕੇ ਗਿਆ ਕਿ ਉਹਦੇ ਨਾਲ ਕੀ ਹੁੰਦਾ ਭਾਜੀ, ਸ਼ੁਰੂ ਤੋਂ ਉਹਨਾਂ ਦਾ ਨਾ ਮਨ ਉਧਰਲੇ ਪਾਸੇ ਵੱਜ ਜਾਂਦਾ, ਹੈ ਨਾ, ਕਿ ਉਹਨੂੰ ਪਤਾ ਲੱਗ ਜਾਂਦਾ ਭੰਗੜਾ ਕੀ ਆ, ਸਾਡਾ ਕਲਚਰ ਕੀ ਆ। ਹੁਣ ਕਈ ਵੇਲੇ ਟੀਵੀ ਤੇ ਪੰਜਾਬੀ ਗਾਣਾ ਆਉਂਦਾ, ਉਹਦੀਆਂ ਉਂਗਲਾਂ ਆਪਣੇ ਆਪ ਤਾਂ ਖੜੀਆਂ ਹੋ ਜਾਂਦੀਆਂ। ਚਲੋ ਵਧੀਆ। ਇਹਦੇ ਵਿੱਚ ਤਾਂ ਮੈਂ ਐਕਚੁਅਲੀ ਕਹਿਣਾ ਚਾਹੁੰਦਾ, ਮੈਂ ਜਦੋਂ ਘਰੇ ਜਾਂਦਾ ਹਾਂ, ਇਹਦਾ ਜਿਹੜਾ ਬੱਚਾ ਹੈ ਸ਼ਾਨ ਵਾ, ਹਨਾ, he hasn't got no toys, ਹਨਾ, but now he has anyway, but before ਸੱਪ ਖੁੰਡੇ ਇਹਦੇ ਘਰੇ ਹੁੰਦੇ ਸੀਗੇ ਤੇ ਉਹਨਾਂ ਨਾਲ ਹੀ ਖੇਡਦਾ, ਖੜਕਾਈ ਜਾਂਦਾ ਸੀ, ਭਰਾ ਢੋਲ ਉਹਦੇ ਨਾਲ ਵਜਾ ਜਾਂਦਾ। Those were his favorite toys, and it was so good to see that, it was fantastic. ਚਲੋ ਹੁਣ ਤੁਹਾਡਾ ਵੀ ਭੰਗੜਾ ਦੇਖਾਂਗੇ ਕਿ ਤੁਸੀਂ ਤੁਹਾਡੇ ਟਿਊਟਰਸ ਕੀ ਸਿਖਾਉਂਦੇ ਆ, ਐਂਡ ਤੁਹਾਡੇ ਵੱਲੋਂ ਕੋਈ ਅਖੀਲਾ ਮੈਸੇਜ? No, ਬਸ ਇਹੀ ਆ, you know, ਸਾਰਾ ਜੁੜਨਾ ਚਾਹੀਦਾ ਆ, and you know, just enjoy yourselves, hobby ਰੱਖੋ। ਭੰਗੜਾ is a very good hobby, exercise, and at the end of the day, keeps you out of trouble as well, exercise ਹੁੰਦੀ ਹੈ ਤੇ ਨਾਲ ਜੁੜੇ ਰਹੋ। It just language is well, you learn a lot from there. ਨਾਲੇ ਸਾਰਿਆਂ ਨੂੰ ਭਾਜੀ, ਹੋਰ ਬਾਕੀ ਇੱਥੇ ਬਹੁਤ ਸਾਰੀਆਂ ਟੀਮਾਂ ਨੇ ਹੋਰ ਵੀ ਭੰਗੜੇ ਗਰੁੱਪ ਦੇ, ਜਿੱਦਾਂ ਹੈਗਾ ਯੂਨੀਵਰਸਿਟੀ ਦੇ ਓਪਨ ਆ, ਪਤਾ ਸਾਰਿਆਂ ਨੂੰ ਕਹਿੰਦੇ ਕਿ ਓਪਨ, ਜੇ ਕਿਸੇ ਨੂੰ ਵੀ ਕਿਸੇ ਵੀ ਤਰੀਕੇ ਦੀ ਹੈਲਪ ਚਾਹੀਦੀ ਆ ਜਾਂ ਕੁਝ ਵੀ ਇਨਫੋਰਮੇਸ਼ਨ ਚਾਹੀਦੀ ਆ, ਪਲੀਜ਼ ਫੀਲ ਫਰੀ, ਹੈ ਨਾ, ਕਿ ਕੰਟੈਕਟ ਕਰ ਲਓ, ਫੇਸਬੁੱਕ ਤੇ ਉੱਪਰ ਸਾਨੂੰ ਕੰਟੈਕਟ ਕਰ ਲਓ। ਵਸਦਾ ਪੰਜਾਬ ਫੇਸਬੁੱਕ, ਆਪਾਂ ਆਪਣਾ ਰਲ ਮਿਲ ਕੇ ਸਾਰੇ ਨਾ ਆਪਣਾ ਕਲਚਰ ਪ੍ਰਮੋਟ ਕਰਨਾ ਆ। ਬਹੁਤ ਵਧੀਆ ਜੀ। ਹੁਣ ਕਲਚਰ ਦੇਖਾਂਗੇ ਬ੍ਰੇਕ ਤੋਂ ਬਾਅਦ, ਬ੍ਰੇਕ ਵੱਲ ਜਾਂਦੇ ਆ, ਫਿਰ ਭੰਗੜੇ ਪਾਉਣੇ ਆ। ਹਾਂਜੀ, ਐਂਡ ਵੈਲਕਮ ਟੂ ਦ ਸ਼ੋ। ਗੱਲ ਤਾਂ ਸਾਡੀ ਵਿਸਾਖੀ ਦੀ ਹੋ ਰਹੀ ਆ, ਤੇ ਤੁਹਾਨੂੰ ਵਿਸਾਖੀ ਹੁਣ ਦਿਖਾਵਾਂਗੇ ਕਿ ਕਿਸ ਤਰ੍ਹਾਂ ਸੈਲੀਬ੍ਰੇਟ ਕੀਤੀ ਜਾਂਦੀ ਹੈ। ਰਿਮੈਂਬਰ ਕਿਡਸ, I told you that it's like getting paid but after 6 months. So they don't get paid, farmers in Punjab don't get paid weekly or monthly, they get paid every 6 months. And in Vaisakhi, it's usually ਜਦੋਂ ਕਣਕ ਸਿੱਟੀ ਦੀ ਆ, ਮੱਕੀ, and like you're going to ask me what kanak is. Kanak is wheat, makki is maize, and October you get paddy, which is chonna. So you get all of this, but this is how it's celebrated. This is how Vaisakhi in Punjab is celebrated. So over to Basda Punjab Bhangra group, ਜੋ ਕਿ ਸੁੱਖੀ ਲੱਡੂ ਸਾਰੇ ਆਏ ਹੋ ਆ ਵਸਦਾ ਪੰਜਾਬ ਵਾਲੇ, ਤਾਂ ਇਹਨਾਂ ਨੇ ਦੇਖਦੇ ਭੰਗੜਾ ਕਿ ਕਿਸ ਤਰ੍ਹਾਂ ਵਿਸਾਖੀ ਮਨਾਈ ਜਾਂਦੀ ਹੈ, ਐਂਡ ਹੋਪਫੁਲੀ ਉਹ ਬ੍ਰਿੰਗ ਜਿਹੜੇ ਬਜ਼ੁਰਗ ਆ ਉਹਨਾਂ ਨੂੰ ਪੰਜਾਬ ਜਿੱਤੇ ਆਊਗਾ, ਐਂਡ ਯੰਗਸਟਰਾਂ ਨੂੰ ਖੋਜ ਪਊਗੀ ਕਿ ਹਾਂਜੀ ਪਤਾ ਕਰੀਏ ਕਿ ਵਿਸਾਖੀ ਤੇ ਪੰਜਾਬ ਕੀ ਹੁੰਦਾ। ਉੱਥੇ ਨਵਾਂ ਪੰਜਾਬ ਹੀ ਬਸ ਜਾਂਦਾ, ਉੱਥੇ ਨਵਾਂ ਪੰਜਾਬ ਹੀ ਬਸ ਜਾਂਦਾ, ਤੇ ਜਿੱਥੇ ਹੀਰ ਪੰਜਾਬੀਆਂ ਗਾ ਦਿੱਤੀ, ਹੋ ਜਿੱਥੇ ਵੱਜਿਆ ਢੋਲ ਸਰਦਾਰਾਂ ਦਾ, ਤੇ ਕੁੱਲ ਦੁਨੀਆ ਨੱਚਣ ਲਾ ਦਿੱਤੀ, ਹੋ ਜਾਨੋਂ ਪਿਆਰੀ ਖੇਡ ਕਬੱਡੀਏ, ਅੰਬਰਾਂ ਤੱਕ ਧੁੱਪ ਮਚਾ ਦਿੱਤੀ, ਹੋ ਬਾਬੇ ਨਾਨਕ ਨੇ, ਹੋ ਬਾਬੇ ਨਾਨਕ ਨੇ ਪੰਜਾਬੀਆਂ ਦੀ, ਜਿਹੜੀ ਜੜ ਪਤਾਲ ਵਿੱਚ ਲਾ ਦਿੱਤੀ, ਹੋ ਜਿਹੜੀ ਜੜ ਪਤਾਲ ਵਿੱਚ ਲਾ ਦਿੱਤੀ। ਲਓ ਜੀ, ਤੁਹਾਡੇ ਸਾਹਮਣੇ ਪੇਸ਼ ਕਰਨ ਜਾ ਰਹੇ ਨੇ ਪੰਜਾਬ ਦੇ ਪ੍ਰਸਿੱਧ ਲੋਕ ਨਾਚ ਭੰਗੜਾ। ਭੰਗੜਾ ਭੰਗੜਾ
ਦੀ ਰਜਾ ਦੇ ਵਿੱਚ ਰਹਿੰਦੇ ਆ ਮੂੰਹੋਂ ਮੰਦਾ ਨਾ ਕਿਸੇ ਨੂੰ ਕਦੇ ਕਹਿੰਦੇ ਆ ਉਹ ਸਦਾ ਰੱਬ ਦੀ ਰਜਾ ਦੇ ਵਿੱਚ ਰਹਿੰਦੇ ਆ ਮੂੰਹੋਂ ਮੰਦਾ ਨਾ ਕਿਸੇ ਨੂੰ ਕਦੇ ਕਹਿੰਦੇ ਆ ਉਹ ਕਦੇ ਖੰਗਣੇ ਨਹੀਂ ਦਿੱਤੇ ਅਸੀਂ ਬੜੇ ਤੋਂ ਬੜੇ ਉਹ ਜੱਟ ਡਾਂਗ ਤੇ ਲਿਖਾਈ ਫਿਰੇ ਜੱਟ ਡਾਂਗ ਤੇ ਲਿਖਾਈ ਫਿਰੇ ਅੜੇ ਸੋ ਚੜੇ ਉਹ ਜੱਟ ਡਾਂਗ ਤੇ ਲਿਖਾਈ ਫਿਰੇ ਅੜੇ ਸੋ ਚੜੇ ਉਹ ਜੱਟ ਡਾਂਗ ਤੇ ਲਿਖਾਈ ਫਿਰੇ ਅੜੇ ਸੋ ਚੜੇ
ਵੀਰ ਸੌਦਾਗਰ ਮੌਤ ਦੇ ਅੱਜ ਸਭ ਦੀ ਆਈ ਅਖੀਰ ਕਿ ਤੂੰ ਬਹਿ ਜਾ ਨਾਲ ਯਕੀਨ ਦੇ ਬਨ ਮੰਗਲ ਵਾਂਗੂ ਧੀਰ ਜੀ ਹੁਣ ਤੁਸੀਂ ਦੇਖਿਆ ਸੀ ਵਸਦਾ ਪੰਜਾਬ ਵਸਦਾ ਪੰਜਾਬ ਤੁਸੀਂ ਦੇਖਿਆ ਸੀ ਸਾਊਥ ਹਾਲ ਦਾ ਗਰੁੱਪ ਜੋ ਹੈਗਾ ਇਹਦੇ ਨਾਲ ਮੈਂ ਤੁਹਾਨੂੰ ਕਹੂੰਗਾ ਹੈਪੀ ਵਿਸਾਖੀ ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਇਹਨਾਂ ਨੂੰ ਤਾਂ ਆਪਣਾ ਵਿਰਸਾ ਨੂੰ ਵੀ ਜੋ ਕਿ ਕੰਮ ਕਰ ਰਿਹਾ ਕੀਪਿੰਗ ਦ ਵਿਰਸਾ ਅਲਾਈਵ ਐਂਡ ਵੀ ਗੋਇੰ ਟੂ ਲੀਵ ਯੂ ਹੁਣ ਅਸੀਂ ਤੁਹਾਨੂੰ ਛੱਡ ਕੇ ਜਾ ਰਹੇ ਹਾਂ
ਇਹਨਾਂ ਦੇ ਸਰੀਲੀ ਬੋਲਾਂ ਦੇ ਨਾਲ ਤੇ ਬਾਕੀ ਆ ਚਿਮਟੇ ਵੀ ਲੈ ਆਏ ਮੇਰੇ ਖਿਆਲ ਛਾਣੇ ਛੂਣੇ ਵੀ ਸਭ ਕੁਝ ਵੱਜੂਗੇ ਹੁਣ ਢੋਲ ਵੀ ਤੇ ਚਲੋ ਨਾਲ ਧੋਖਾ ਹਾੜੀ ਸੋਣੀ ਵਿੱਚ ਵੱਟ ਖਾ ਗਿਆ ਕੀਤਾ ਸਾਡੇ ਨਾਲ ਧੋਖਾ ਕਹਿੰਦਾ ਸੀ ਕਰਾ ਦੂ ਕੰਨੀ ਵਾਲੀਆਂ ਨਾਲੇ ਨੱਕ ਨੂੰ ਵੀ ਕੋਕਾ ਕਹਿੰਦਾ ਸੀ ਕਰਾ ਦੂ ਕੰਨੀ ਵਾਲੀਆਂ ਨਾਲੇ ਨੱਕ ਨੂੰ ਵੀ ਕੋਕਾ ਨਹੀਂਓ ਕੁਝ ਲੈ ਕੇ ਦੇਣਾ ਮਰਜੀ ਤੇਰੀ ਨਹੀਂਓ ਕੁਝ ਲੈ ਕੇ ਦੇਣਾ ਮਰਜੀ ਤੇਰੀ ਅਸੀਂ ਮੁੜ ਮੁੜ ਕੇ ਨਹੀਂ ਕਹਿਣਾ ਆਉਂਦੇ ਸਾਲ ਕਣਕਾਂ ਦੀ ਮੈਂ ਰਾਖੀ ਨਹੀਂ ਬਹਿਣਾ ਆਉਂਦੇ ਸਾਲ ਕਣਕਾਂ ਦੀ ਮੈਂ ਰਾਖੀ ਨਹੀਂ ਬਹਿਣਾ ਆਉਂਦੇ ਸਾਲ ਕਣਕਾਂ ਦੀ ਹੋ ਰੰਗਲੇ ਪੰਜਾਬ ਹੋ ਰੰਗਲੇ ਪੰਜਾਬ ਦੀ ਸਿਫਤ ਸੁਣਾ ਮਾਂ ਬਈ ਜਿੱਥੇ ਰੱਬ ਵਰਗੀਆਂ ਮਾਂ ਧਰਤੀ ਪੰਜ ਦਰਿਆ ਦੀ ਰਾਣੀ ਉਹ ਜਿਸ ਦਾ ਸ਼ਰਬਤ ਉਹ ਜਿਸ ਦਾ ਸ਼ਰਬਤ ਵਰਗਾ ਪਾਣੀ ਉਹ ਜਿਸ ਦਾ ਸ਼ਰਬਤ ਵਰਗਾ ਪਾਣੀ ਉਹ ਬੱਲੇ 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 ਰੰਗਲਾ ਪੰਜਾਬ ਮੇਰਾ ਰੰਗਲਾ ਪੰਜਾਬ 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 ਰੰਗਲਾ ਪੰਜਾਬ ਮੇਰਾ ਰੰਗਲਾ ਪੰਜਾਬ